ਸਦੀਕ ਜੀ ਦਾ ਇੱਕ ਗਾਣਾ ਗਾ ਨਹੀਂ ਭੁੱਲਣਾ ਪਿਛੋੜਾ ਮੈਨੂੰ ਤੇਰਾ ਸਾਰੇ ਦੁੱਖ ਭੁੱਲ ਜਾਣਗੇ ਇਹੀ ਜੀ ਯਾਦ ਵੀ ਹੈਗੀ ਚੰਡੀਗੜ੍ਹ ਚੱਕਰ ਇਹ ਸੀਗਾ ਕਿ ਇੱਕ ਤਾਂ ਸਾਡੇ ਉਸ ਵੇਲੇ ਨਾ ਹੁਣ ਇੱਥੇ ਤਾਂ ਚੀਜ਼ਾਂ ਐਡਵਾਂਸ ਹੈਗੀਆਂ ਹੈ ਨਾ ਆਈ ਵਿਲ ਲਾਈਕ ਯੂ ਫੋਰ ਯੂ ਬਸ ਕੀ ਹੋ ਗਿਆ ਉੱਥੇ ਇੱਦਾਂ ਨਹੀਂ ਭਾਜੀ ਉੱਥੇ ਤਾਂ ਪਹਿਲਾਂ ਇੱਦਾਂ ਉਹ ਤਾਂ ਕੁੜੀ ਰਸਤਾ ਵੀ ਪਹੁੰਚ ਜਾਂਦੀ ਸੀ ਨਾ ਇੱਧਰ ਇਹ ਵੈਸ਼ਨੋ ਮੰਦਰ ਕਿੱਧਰ ਪਏਗਾ ਜੀ ਤਾਂ ਮੁੰਡੇ ਸਾਰੇ ਕਹਿੰਦੇ ਸੀ ਓਏ ਯਾਰ ਤੈਨੂੰ ਕਹਿੰਦੀ ਵੈਸ਼ਨੋ ਮੰਦਰ ਤੈਨੂੰ ਕੋ ਪੁੱਛਿਆ ਤੇਰੀ ਤਾਂ ਗੱਲ ਸਟਾਰਟਿੰਗ ਹੋ ਗਈ ਤੇਰੀ ਮੇਰਾ ਟਾਈਮ ਤਾਂ ਉਸੇ 'ਚ ਨਿਕਲ ਗਿਆ चंडीगढ़ पहला कॉलेज था मेरा दिल इदा भी चंडीगढ़ चलिया मैं कॉलेज पहला दिन सब को मोटरसाइकिल है सब को स्कूटर है मैं साइकिल से आया चार पांच दिन होया मेरे ना गल ही ना करे कोई वेखे ना मैं इदा मैं कि दोस्त ही ना बने ना एक काम कर मेरा हेलमेट फड़ी अच्छा हूँ भाजी जो मैं हेलमेट इदा पाया ना मेरा कॉन्फिडेंस अलग हो गया मैं लोगों लगना भी मेरे को स्कूटर है मोटरसाइकिल आया वै पंजाब ना तुम्हें की लगता थोड़ा की रिश्ता है कई बार शाम में घर बैठे चाह पी रहे होंगे चाह पीते पीते लगता है यार ये सुकून हूँ समझ आता है कि यार वो की सीगा वो की चीज़ इंजॉय करते सीगे अरे एक दिन पैदा हुए हैं एक दिन है दुनिया तो जाना इनके बीच का सफर है अज आप जो बैठे हैं आप इस टाइम पीरियड के हम सफर आई है जो ये सोचता ना बंदा कि मैं आया मैं जाना भाई ऑटोमैटिकली बंदा दूजियां दी इज्जत करनी शुरू कर दे पंजाब कोई निरा जोग्राफिया नहीं एक गीत है एक रीत है ते एक इतिहास है गुरुआं पीरां सूफियां मुनियां दा सिरजा है एक सोच है एक इतिहास है ते एक एहसास है पंजाबी दुनिया भर च गए ते पंजाबियां ने अपनी वखरी वखरी पहचान सत समुद्रों पार भी बनाई बॉम्बे भी बनाई दिल्ली भी बनाई हर थान दे उत्ते पंजाबी वक वक तरीके ना इंट्रोड्यूस होए बॉम्बे की धरती ते कपूर खानदान तो लैके अज तक लगातार इस इंडस्ट्री च पंजाबियों ने एक वक्री थान बनाई साडे नाल अज ने सुनील ग्रोवर जिहड़े एक वक्री थान रखते हैं इस इंडस्ट्री के अंदर जिन्हां नूं सारा बॉलीवुड जानता है सारा बॉलीवुड जानता है पंजाब चों आ के इस धरती दे उत्ते एक वक्रा योगदान उन्हों का तो जाणांगे कि किस तरीके दे नाल पंजाब तो आए एक नौजवान का योगदान पंजाब दे लई है पंजाबी लई है मां बोली लई है ते दुनिया लई है सुनील स्वागत है तुहाडा बहुत थैंक यू भाई ते सब तो पहला सवाल जो मैं करा तुसी डब वाली वाया चंडीगढ़ बॉम्बे यात्रा किवें दी है यात्रा टू टायर च रही है भाई स्लीपर क्लास रही मोस्टली ते हाँ ਵਧੀਆ ਸੋਹਣੀ ਯਾਤਰਾ ਸੀ ਸਟੇਸ਼ਨਾਂ 'ਤੇ ਉੱਤਰ ਉੱਤਰ ਕੇ ਪਾਣੀ ਪੀਤਾ ਫਿਰ ਚੜ੍ਹ ਗਏ ਬੜਾ ਮਜ਼ਾ ਆਇਆ ਹੁਣ ਪਹਿਲਾਂ ਤਾਂ ਜਦੋਂ ਮੈਂ ਡੱਬ ਵਾਲੀ ਹੁੰਦਾ ਸੀਗਾ ਮੰਡੀ ਡੱਬ ਵਾਲੀ ਹੁਣ ਵੀ ਜਾਣਾ ਰਹਿਣਾ ਵਿੱਚ ਵਿੱਚ ਪਰ ਜਦੋਂ ਉੱਥੇ ਰਹਿੰਦਾ ਸੀ ਛੋਟਾ ਹੁੰਦਾ ਸੀ ਤਾਂ ਆਪਣੀ ਗਾਂ ਲਈ ਪੱਠੇ ਭਰਦੇ ਸੀਗੇ ਥੈਲੇ 'ਚ ਉਹਨੂੰ ਖਵਾਉਂਦੇ ਸੀ ਫਿਰ ਪਜਾਮਾ ਪਾ ਕੇ ਟਿਊਸ਼ਨ ਜਾਂਦੇ ਸੀ ਸਵੇਰੇ ਸਵੇਰੇ ਮਾਸਟਰ ਸੁਰਜੀਤ ਸਿੰਘ ਜੀ ਉਹਨਾਂ ਕੋਲ ਅਤੇ ਉਹ ਕੰਨ ਫੜਾਉਂਦੇ ਹੁੰਦੇ ਸੀ ਕਈ ਵਾਰ ਜਿਹਦੇ ਕੰਮ ਨਹੀਂ ਕੀਤਾ ਹੁੰਦਾ ਸੀ ਲਾਈਨਾਂ ਕ੍ਰੋਸ ਕਰਕੇ ਸਕੂਲ ਜਾਂਦੇ ਸੀ ਰੇਲਵੇ ਟਰੈਕ ਸੀਗਾ ਸਾਡੇ ਘਰ ਤੋਂ ਸਕੂਲ ਵਿੱਚ ਅਤੇ ਉਹ ਹੁਣ ਜ਼ਿੰਦਗੀ ਆਪਣੀ ਸੀਗੀ ਪਰ ਉਹ ਹੁਣ ਕਈ ਵਾਰੀ ਮੁੜ ਕੇ ਵੇਖੀਦਾ ਤਾਂ ਇੱਕਦਮ ਇੱਥੇ ਆ ਕੇ ਜਦੋਂ ਚਾਰ ਛੇ ਮਹੀਨਿਆਂ ਬਾਅਦ ਉੱਥੇ ਜਾਈਦਾ ਨਾ ਲੱਗਦਾ ਹਾਂ ਯਾਰ ਇਹ ਤਾਂ ਮੈਂ ਹਾਂ ਉੱਥੇ ਜਾ ਕੇ ਆਪਣੇ ਆਪ ਨੂੰ ਮਿਲਦੇ ਹਾਂ ਤਾਂ ਜਰਨੀ ਬਹੁਤ ਹੀ ਖੂਬਸੂਰਤ ਸੀ ਕਈ ਤਰ੍ਹਾਂ ਦੇ ਰੂਪ ਰੰਗ ਵੇਖਣ ਨੂੰ ਮਿਲੇ ਕਾਫੀ ਕੁਝ ਸਮਝਣ ਨੂੰ ਮਿਲਿਆ ਕਾਫੀ ਕੁਝ ਸਿੱਖਣ ਨੂੰ ਮਿਲਿਆ ਪਹਿਲਾਂ ਵੀ ਹੁਣ ਵੀ ਤੇ ਇਹੀ ਸਿੱਖਦੇ ਟਾਈਮ ਲੰਘ ਜਾਣਾ ਇਹ ਕਰੈਕਟਰ ਜਿਹੜੇ ਤੁਸੀਂ ਫੜਦੇ ਹੋਗੇ ਗੁੱਥੀ ਦਾ ਕਰੈਕਟਰ ਆ ਚਾਹੇ ਹੁਣ ਜਿਹੜੇ ਤੁਹਾਡੇ ਔਰ ਬੜੀ ਕਮਾਲ ਦੀ ਮਿਮਿਕਰੀ ਕਰਦੇ ਹੋ ਤੁਸੀਂ ਬਾਕੀ ਲੋਕਾਂ ਦੀ ਜੀ ਇਹ ਮਤਲਬ ਉੱਥੋਂ ਡੱਬਵਾਲੀ ਚੋਂ ਆਏ ਇਹ ਕਿੱਥੋਂ ਇਹ ਮਤਲਬ ਹਾਂ ਤੁਹਾਨੂੰ ਲੱਗਦਾ ਤਾਂ ਹੁਣ ਕੋਈ એનર્ਜੀ ਦਾ ਸੋਰਸ ਹੁੰਦਾ ਬੰਦੇ ਦੀ એનર્ਜੀ ਦਾ ਸੋਰਸ ਹੁੰਦਾ ਉਹ ਸੋਰਸ ਕੀ ਸੀਗਾ ਡੱਬਵਾਲੀ ਹੈਗਾ ਹਾਂਜੀ ਮੋਸਟਲੀ ਡੱਬਵਾਲੀ ਹੈ ਜੀ ਫਿਰ ਚੰਡੀਗੜ੍ਹ ਵੀ ਰਿਹਾ
काफी कुछ चंडीगढ़ भी मैं ग्रेजुएशन पोस्ट ग्रेजुएशन उत्थे कीती, ड्रामा स्कूल उत्थे कीता, उत्थों भी काफी चीजां सीखियां। लेकिन डब वाली दे जिहड़े मेरे रेफरेंसेस है वह बड़े स्ट्रोंग है। जिदा उत्थे इस अपने टाइम बहुत होंगे, इतने बॉम्बे की है कि आने ना सर लोगों को टाइम नहीं है, इतों लंघ के भाई के किसी वाल वेखदा ही नहीं बंदा, हैलो हैलो हाँ कम दसो पहला की है। उत्थे रहिंदे सी तां उत्थे लगदा सी कि यार बॉम्बे जावांगे एक्टिंग करांगे, क्योंकि फिल्मा देखते सी ना, सिनेमा देखते सी, मेरे मित्तल साहब को देखता सी, मैंने बड़ा हंसा आता सी, मैं बड़ा उन्होंने फैन रहा। हाय हाय मैं गल ही करी है कि जगदो फटी हड़ाली चौधरी पा दी मोशे, मैं साड़ी तो बेबी नहीं मनती, तो ऐसा करते सी। मैंने लगता यार कि इन्होंने आँदे स्क्रीन हिल जाती है ना, योगराज जी आते गल सुन गुगू की लाते मैं छोटे हमें फिल्मा देखते उन्होंने, तो लगता सी कि यार ये किदा हो सकता कि मैं भी आ जाऊँ, वो सुपना बनता है। तो फिर हौली हौली उस वाल रुझान हो गया, ड्रामा करते रहे स्कूल कॉलेज। पहली बार जिंदगी सिनेमे कदों गए? पहली फिल्म छोटा होंदा सीगा, मैनूं पहली फिल्म खुद गए या किसी नाल गए सीगे? मैं डब्बली पहले गया सी, हां उन्हां नाल डब्बली गए सी। उत्थे साडे दो सिनेमे होंदे सी, दर्पण थिएटर ते डिलाइट थिएटर, ते उन्हां विच देखे। पंजाब च मापिआं नूं होंदा सी ना सिनेमे नहीं जाणा, हां इह बड़ा होंदा सी उदों आपां जो चलो वेखदे फिल्म देखदे मैं पर फिल्मा देखते मैं पहला तो लगता सिनेमे जो देखने जा रहे फिल्म ना कि जिहड़ी बोट खड़ी हुई सी, मैं हजे तक सीन याद है, मैं लगता गाना चल रहा है हीरो हीरोइन बोर्ड के उपर गाना गा रहे, मैंने लगता जो ढोलकी छैने वाले थले बैठे होने अंदर तां आवाज आ रही है। फिर जो इंटरव्यू होता मैं लगता यार उन्होंने सारे एक्टर कपड़े कपड़े जितने उस तो पहले रामलीला देखी सी, तो लगता रामलीला जिम्मे कपड़े पिछले बदल रहे उदा ही हम कपड़े बदल रहे होने, रोटी रूटी खा रहे होने इंटरवेल से सारे, पर बाद च पता चलिया भी इदा नहीं हों। जो मैं गल कर रहा भी जो सारे संजो के इतने आए तो इतने आके दस बारह साल चंगे धक्के खाधे, मेहनत की, वेट की, विच ऑफकोर्स चंडीगढ़ सी मैं उसपाल पट्टी साहब नाल मैं काम किया, पर इतने आके जो हूँ जोड़े सुपने है ना उन्होंने कोले को लगते हैं कि हाँ रियलिटी बनती जा रही है। फिर मैं थोड़े टाइम पहले डब वाली गया, तो मेरे चाचा जी चाची जी और सिंपल लिविंग हैगी उन्होंने जी, चाचा जी दुकान पर जाते हैं अपना काम करके घर आ जाते हैं, चाची जी रोटी बना के उन्होंने खाते हैं, तो उन्होंने बारे में पता चलिया कि वो सवेरे छे बजे उठ के सैर करन जाते एक घंटा गौशाला जाते हैं, तो उसके बाद मंदिर जाते हैं गुरुद्वारे जाते हैं, फिर घर आते हैं नाश्ता चाची जी नाश्ता बना के खवाते हैं, फिर दुकान चले जाते हैं, फिर दुकान तो वापस आते हैं। हूँ मैं लगता है यार ये भी बहुत बड़ा अचीवमेंट है, एक सिंपलिसिटी लाइफ की ये भी अपने आप से एक अचीवमेंट है, और थोड़ा पूरा सर्कल घुमा के समझ आता है। हूँ मैं आरती पहले लगता है बंदा बैठा है रात को नहीं अटेंड करता, और राजा छोटी जी बालकनी जोड़ी है तो कुछ नहीं तो बैठा हूं मैं कई बार शाम घर बैठे चाह पी रहे होंगे, लॉकडाउन के दिन काफी घट टाइम बिताया, चाह पीते पीते लगता है यार ये सुकून हूं समझ आता है कि यार वो की वो की चीज इंजॉय करते सी, पर हुण गल अगे वध चुकी है। पिता जी का योगदान जिवें तुसीं कहा पिता जी का इंटरस्ट सीगा म्यूजिक च घट घरां च हुंदा है, जिथे मापे सपोर्टिव होण, कई बार तुसीं प्रोफेशन चुनना हुंदा खास तौर ते कला दा जिहड़ा फील्ड हुंदा उहदे च बड़ा औखा हुंदा, तां मतलब उहनां दा वी बिल्कुल उदां ही सीगा। मैं उहनां मेरी किस्मत इहदा सीगी कि मेरे ग्रैंडफादर टीचर सीगे ते स्कूल पढ़ाण जांदे होंदे सी, मेरे फादर ने कहा कि मेरी जलंधर रेडियो च एज एन अनाउंसर सिलेक्शन होने लगी है, तो मैनू जलंधर भेज दो दादा। उन्होंने कहा कि नहीं काका तेरी बैंक च नौकरी लगन लगी है, तू उत्थे नौकरी कर ले, तू उत्थे नहीं जा। तो मेरे फादर नहीं अनाउंसर था, उन्होंने रिजेक्ट करता ऑडिशन वगैरह दिता से मैं, तो कितने ना कितने मेरे फादर जो चीज़ रह गई। तो जो मैं कहा कि मैं जाना बॉम्बे या मैं करना है थिएटर डिपार्टमेंट कोर्स करना है, तो उन्होंने मैनू नहीं रोकया, जा चीज़ बिल्कुल ठीक कह रही थी। अपने उधर बहुत रिजर्वेशन है, मैंने भी कई लोगों ने कहा, मेरे फादर के फ्रेंड से कहते यार गल सुन इतने सी ए कर लै या रेलवे के पेपर दे लै, या उन्होंने कई ऑप्शन दिते कोई गल्ला होंगी है जाके मुँह चक के चल जाएगा अपनी जिंदगी खराब करेगा, चार पाँच साल फिर आएगा इतने तू इत रह।
ਪਰ ਉਦੋਂ ਤਾਂ ਹੀ ਮੈਂ ਕਿਹਾ ਮੇਰੇ ਫਾਦਰ ਦਾ ਉਹਨਾਂ ਨੂੰ ਉਹਨਾਂ ਦੇ ਫਾਦਰ ਸਾਹਿਬ ਮੇਰੇ ਫਾਦਰ ਕਹਿੰਦੇ ਕੋਈ ਨਹੀਂ ਤੇ ਸਾਲ ਲਾ ਲੈ ਤੂੰ ਵੇਖ ਲੈ ਜਿੱਦਾਂ ਤੇਰਾ ਹੁੰਦਾ ਤਾਂ ਫਿਰ ਭਾਜੀ ਜਦੋਂ ਸਾਲ ਨਹੀਂ ਫਿਰ 10 ਸਾਲ ਹੀ ਲੱਗ ਗਏ ਪਰ ਹੌਲੀ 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 ਚੀਜ਼ਾਂ ਆਪਣੇ ਲੱਕੀ ਸੀਗਾ ਮੈਂ ਫੇਵਰ 'ਚ ਆਉਂਦਾ ਚੰਡੀਗੜ੍ਹ ਪੱਥਰਾਂ ਦਾ ਸ਼ਹਿਰ ਕਿਹਾ ਜਾਂਦਾ ਹੈਗਾ ਚੰਡੀਗੜ੍ਹ ਕਿਹਾ ਜਾ ਰਿਹਾ ਚੰਡੀਗੜ੍ਹ 'ਚ ਜ਼ਿੰਦਗੀ ਦੇ ਇਸ਼ਕ ਚੰਡੀਗੜ੍ਹ 'ਚ ਕਲਾ ਦੇ ਇਸ਼ਕ ਕਿਸ ਤਰ੍ਹਾਂ ਦਾ ਰਿਹਾ ਚੰਡੀਗੜ੍ਹ ਤੁਹਾਡੇ ਲਈ ਚੰਡੀਗੜ੍ਹ ਨੇ ਬਹੁਤ ਕੁਝ ਸਿਖਾਇਆ ਮੈਨੂੰ ਥੈਂਕ ਯੂ ਕਿਉਂਕਿ ਚੰਡੀਗੜ੍ਹ 'ਚ ਮੈਂ ਡਰਾਮਾ ਨਾਲ ਇੰਟਰੋਡਕਸ਼ਨ ਹੋਈ ਪਹਿਲਾਂ ਕਿ ਵਾਪਰ ਇੱਕ ਮੈਂ ਸਕਿੱਟਾਂ ਕਰਦਾ ਸੀਗਾ ਛੋਟੇ ਲੈਵਲ ਦੇ ਡਰਾਮੇ ਕਰਦਾ ਚੰਡੀਗੜ੍ਹ ਫਿਰ ਵੀ ਕੰਪੈਰੇਟਿਵਲੀ ਬੜਾ ਥੀਏਟਰ ਪ੍ਰੋਫੈਸ਼ਨਲ ਹੁੰਦਾ ਸੀਗਾ ਉੱਥੇ ਜਿੱਦਾਂ ਮੈਂ ਜਸਪਾਲ ਪੱਟੀ ਸਾਹਿਬ ਨਾਲ ਟੀ ਵੀ 'ਚ ਮੇਰੀ ਇੰਟਰੋਡਕਸ਼ਨ ਹੋਈ ਅਤੇ ਉਹਨਾਂ ਨੂੰ ਮੈਂ ਆਡੀਸ਼ਨ ਦਿੱਤਾ ਜਾ ਕੇ ਸਿਲੈਕਟ ਕੀਤਾ ਅਤੇ ਮੈਂ ਟੀ ਵੀ 'ਚ ਕਾਲਜ 'ਚ ਸੀਗਾ ਫਸਟ ਈਅਰ ਨਾਲ ਨਾਲ ਮੈਂ ਥੀਏਟਰ ਵੀ ਕਰ ਰਿਹਾ ਸੀ ਪੀਤਾ ਸ਼ਰਮਾ ਮੈਡਮ ਨਾਲ ਨੀਲਮ ਮਾਨ ਸਿੰਘ ਜੀ ਨਾਲ ਮੈਂ ਡਾਕਟਰ ਮਹਿੰਦਰਾ ਨਾਲ ਮੈਂ ਬੜਾ ਡਰਾਮੇ ਕੀਤੇ ਉਹਨਾਂ ਨੂੰ ਬੜਾ ਸਿੱਖਣ ਲੈ ਸ਼ਵੇਤਾ ਮੈਡਮ ਹੈ ਜਿਹੜਾ ਉਹਨਾਂ ਤੋਂ ਬੜਾ ਸਿੱਖਿਆ ਬਹੁਤ ਦੇਰ ਡਰਾਮੇ ਕੀਤੇ ਉੱਥੇ ਅਤੇ ਉਹਨਾਂ ਤੋਂ ਕਾਫੀ ਕੁਛ ਸਿੱਖਣ ਨੂੰ ਮਿਲਿਆ ਚੰਗੇ ਦੋਸਤ ਬਣੇ ਨਵੀਂ ਚੀਜ਼ਾਂ ਸਿੱਖਣ ਨੂੰ ਮਿਲੀਆਂ ਨਵੇਂ ਐਕਸਪੋਜਰ ਹੋਇਆ ਅਤੇ ਚੰਡੀਗੜ੍ਹ ਰਹਿੰਦੇ ਰਹਿੰਦੇ ਮੈਂ ਪਹਿਲੀ ਵਾਰ ਵਿਦੇਸ਼ ਗਿਆ ਯਾਤਰਾ ਮੈਂ ਚੰਡੀਗੜ੍ਹ ਰਹਿੰਦੇ ਰਹਿੰਦੇ ਕਾਫੀ ਕੁਛ ਸਿੱਖਿਆ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਵੀ ਰਹੇ ਯੂਨੀਵਰਸਿਟੀ ਦੀ ਕੋਈ ਕਾਲਜ ਸੀਗਾ ਐਸ ਡੀ ਕਾਲਜ ਕੀਤਾ ਮੈਂ 3 ਸਾਲ ਗ੍ਰੈਜੂਏਸ਼ਨ ਕੀਤੀ ਫਿਰ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ 'ਚ ਮੈਂ ਚੰਡੀਗੜ੍ਹ 'ਚ ਡਰਾਮਾ ਦੀ ਇੰਜੀਨੀਅਰ ਡਿਪਾਰਟਮੈਂਟ 2 ਸਾਲ ਮੈਂ ਉੱਥੇ ਕੋਰਸ ਕੀਤਾ ਉਹ ਕੋਰਸ ਕਰਦੇ ਹੋਏ ਬੜਾ ਮਜ਼ਾ ਆਇਆ ਮੈਨੂੰ ਬੜਾ ਆਨੰਦ ਆਇਆ ਕਿ ਟੀਚਰ ਸੀਗੇ ਸਿਖਾਉਂਦੇ ਸੀਗੇ ਫਿਰ ਮੇਰਾ ਇੰਟਰਸਟ ਵੀ ਬਹੁਤ ਰਿਹਾ ਇਸ 'ਚ ਤਾਂ ਸਵੇਰੇ 7 ਵਜੇ ਤੋਂ ਲੈ ਕੇ ਰਾਤ ਨੂੰ 8-9 ਵਜੇ ਤੱਕ ਅਸੀਂ ਰੈਸਲਾਂ ਕਰਦੇ ਸੀ ਕਲਾਸਾਂ ਲਾਉਂਦੇ ਸੀ ਮਜ਼ਾ ਕੀਤਾ ਹੋਸਟਲ ਦੀਆਂ ਕੋਈ ਯਾਦਾਂ ਨਹੀਂ ਹੋਸਟਲ ਦੀਆਂ ਮੈਂ ਹੋਸਟਲ 'ਚ ਚੰਡੀਗੜ੍ਹ ਮੇਰੇ ਫਾਦਰ ਪੋਸਟਡ ਸੀਗੇ ਮੈਂ ਘਰ ਜਾਂਦਾ ਸੀ ਪਰ ਰਹਿੰਦਾ ਮੈਂ ਹੋਸਟਲ ਸੀਗਾ ਦੋਸਤਾਂ ਨਾਲ ਬਹੁਤ ਤਾਂ ਅਤੇ ਰਾਜਮਾਂਹ ਚਾਵਲ ਰੋਜ਼ ਖਾਣੇ ਟਾਊਨ ਕਲਾਰਕ ਹੈ ਅੱਧਾ ਕਿਲੋ ਮੈਂ ਪਿਆਜ਼ ਖਾ ਲੈਂਦਾ ਸੀ ਨਾਲ ਪਾਉਂਦੀ ਨਹੀਂ ਹੁੰਦਾ ਸੀ ਉਹ ਘਾਟੇ 'ਚ ਰਿਹਾ ਹੋਣਾ ਮੈਨੂੰ ਲੱਗਦਾ ਹੋਸਟਲ 'ਚ ਇਹਨਾਂ ਨੇ ਮੈਨੂੰ ਖਾਣਾ ਖਵਾਇਆ ਉੱਥੇ 12-15 ਰੁਪਏ ਪਲੇਟ ਲੈਂਦੇ ਸੀ ਲੇਕਿਨ ਮੈਂ ਕਾਫੀ ਸਾਰਾ ਖਾਣਾ ਖਾ ਲੈਂਦਾ ਸੀ ਉੱਥੇ ਮੈਂ ਬੜੇ ਮਿਸ ਕਰਦਾ ਰਾਜਮਾਂਹ ਚਾਵਲ ਹੋਸਟਲ ਕੋਈ ਇਹੋ ਜਿਹੀ ਯਾਦ ਚੰਡੀਗੜ੍ਹ ਦੀ ਜਿਹੜੀ ਵਾਰ ਵਾਰ ਯਾਦ ਆਉਂਦੀ ਹੋਵੇ ਬਹੁਤ ਸਾਰੀਆਂ ਚੀਜ਼ਾਂ ਚੰਡੀਗੜ੍ਹ ਜਿਵੇਂ ਇੱਕ ਤਾਂ ਮੈਨੂੰ ਇੱਥੇ ਸਰਦੀਆਂ ਨਹੀਂ ਹੁੰਦੀਆਂ ਮੌਸਮ ਥੋੜ੍ਹੀਆਂ ਹੀ ਹੁੰਦੀਆਂ ਇੱਥੇ ਉੱਥੇ ਚੰਡੀਗੜ੍ਹ 'ਚ ਨੌਰਥ 'ਚ ਜਦੋਂ ਸ਼ਾਮ ਨੂੰ ਅਸੀਂ ਥੀਏਟਰ ਕਰਦੇ ਹੁੰਦੇ ਸੀ ਤਾਂ ਡਰਾਮੇ 'ਚ ਨਾ ਹੱਥ ਜੰਮ ਜਾਂਦਾ ਸੀ ਠੰਡ ਨਾਲ ਅਤੇ ਮੂੰਹ 'ਚੋਂ ਭਾਫ ਨਿਕਲਦੀ ਸੀ ਫਿਰ ਬਾਹਰ ਅਸੀਂ ਰਿਹਰਸਲ ਕਰਦੇ ਸੀ ਅੱਗ ਲਾ ਕੇ ਬਹਿੰਦੇ ਸੀ ਫਿਰ ਥੀਏਟਰ ਗਰੁੱਪ ਦੀਆਂ ਬੜੀਆਂ ਯਾਦਾਂ ਮਿਲੀਆਂ ਉੱਥੇ ਕਿਸੇ ਨੂੰ ਛੱਡਣ ਜਾਂਦੇ ਸੀ ਮੇਰਾ ਦੋਸਤ ਸੀਗਾ ਰਵਿੰਦਰ ਅੱਜ ਕੱਲ੍ਹ ਤਾਂ ਵੱਡਾ ਮਿਊਜ਼ਿਕ ਡਾਇਰੈਕਟਰ ਹੈ ਤਾਂ ਉਹਨਾਂ ਨੂੰ ਮੈਂ ਛੱਡਣ ਜਾਇਆ ਕਰਦਾ ਸੀ ਡਰਾਮੇ ਤੋਂ ਬਾਅਦ ਅਤੇ ਉਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਮੇਰਾ ਨਾ ਪਰ ਗੇੜਾ ਤੇਰਾ 42 ਸੈਕਟਰ ਰਹਿੰਦਾ ਮੈਂ ਅਤੇ ਚੰਡੀਗੜ੍ਹ ਯੂਨੀਵਰਸਿਟੀ ਤੋਂ ਮੈਂ ਛੱਡਣ ਜਾ ਰਿਹਾ ਤਾਂ ਮੈਨੂੰ 10 ਰੁਪਏ ਮੈਂ ਤੈਨੂੰ ਦੇ ਦੂੰਗਾ ਪਰ ਗੇੜੇ ਦੇ ਅਤੇ 22 ਦਿਨ ਹੋਇਆ ਸੀ 10 ਦਿਨ ਰਿਹਰਸਲ ਸੀ 12 ਸ਼ੋਅ ਸੀਗੇ ਅਤੇ ਟੋਟਲ 22 ਦਿਨਾਂ 'ਚ 220 ਰੁਪਏ ਉਹਨੇ ਅੱਜ ਤੱਕ ਨਹੀਂ ਦਿੱਤੇ ਮੇਰੇ ਸ਼ਰਮਿੰਦਾ ਕਰਦਾ ਮੈਂ ਹਰ ਵਾਰੀ ਉਹਨਾਂ ਨੇ ਪੈਸੇ ਨਹੀਂ ਦਿੱਤੇ ਪਰ ਠੀਕ ਹੈ ਮੈਨੂੰ ਲੱਗਦਾ ਦੇ ਦੇਗਾ ਤਾਂ ਉਹ ਮਜ਼ਾ ਹੀ ਚੱਲ ਜਾਏਗਾ ਇਹਨੂੰ ਇੱਥੇ ਰਹਿਣ ਦਿੰਦੇ ਦੋਸਤਾਂ ਦਾ ਬੜਾ ਕੰਟਰੀਬਿਊਸ਼ਨ ਹੁੰਦਾ ਕਈ ਵਾਰ ਲਾਈਫ 'ਚ ਨਾ ਮਤਲਬ ਉਹ ਦੌਰ ਖਾਸ ਤੌਰ ਦੇ ਉੱਤੇ ਜਿਹੜਾ ਤੁਹਾਡਾ ਉਹ ਦੌਰ ਸੀਗਾ ਚੱਬੜੀ ਤੋਂ ਲੈ ਕੇ ਚੰਡੀਗੜ੍ਹ ਤੱਕ ਦਾ ਕੋਈ ਨਾ ਤੁਹਾਡੇ ਜ਼ਿਹਨ 'ਚ ਹੈਗੇ ਨੇ ਕੁੜੀਆਂ ਦੇ ਮੁੰਡਿਆਂ ਦੇ ਤੁਹਾਡੇ ਦੋਸਤ ਜਿਹੜੇ ਬਹੁਤ ਸਾਰੇ ਦੋਸਤ ਹੁੰਦੇ ਮੈਨੂੰ ਕਈ ਲੋਕ ਕਹਿੰਦੇ ਕਿ ਤੁਸੀਂ ਤੁਹਾਡੇ ਲਈ ਖਾਸ ਕੰਟਰੀਬਿਊਸ਼ਨ ਰਹਿ ਜਾਂਦੀ ਹੈ ਕਈ ਵਾਰੀ ਨਾ ਅਸੀਂ ਕਹਿ ਦਿੰਦੇ ਹਾਂ ਭਾਜੀ ਕਿ ਅਸੀਂ ਸੈਲਫ ਮੇਡ ਹੈਗੇ ਹਾਂ ਇਹ ਸੈਲਫ ਮੇਡ ਵਰਗੀ ਕੋਈ ਚੀਜ਼ ਨਹੀਂ ਹੁੰਦੀ ਕੀ ਬਾਤ ਤੁਸੀਂ ਬਹੁਤ ਲੋਕਾਂ ਦੇ ਕੰਟਰੀਬਿਊਸ਼ਨ ਉਹਨਾਂ ਦੇ ਸੈਕਰੀਫਾਈਸਿਸ ਉਹਨਾਂ ਦੀਆਂ ਦੁਆਵਾਂ ਨਾਲ ਬਣਦੇ ਹੋ ਜੋ ਵੀ ਕੁਛ ਬਣਦੇ ਹੋ ਮੈਨੂੰ ਸੈਲਫ ਮੇਡ ਬੜਾ ਐਰੋਗੈਂਟ ਲੱਗਦਾ ਵਰਡ ਮੈਨੂੰ ਲੱਗਦਾ ਤੁਸੀਂ ਉਹਨਾਂ ਸਭ ਦਾ ਸ਼੍ਰੇਅ ਆਪਣੇ ਆਪ ਨੂੰ ਦੇ ਰਹੇ ਹੋ ਤੁਹਾਡੇ ਫੈਮਿਲੀ ਤੋਂ ਸ਼ੁਰੂ ਹੁੰਦਾ ਤਾਂ ਮੇਰੇ ਫਾਦਰ ਸਾਹਿਬ ਸਰਦੀਆਂ ਦਿਨਾਂ 'ਚ 5 ਵਜੇ ਉੱਠ ਕੇ ਉਹਨਾਂ ਨੇ ਮੈਨੂੰ ਪੜ੍ਹਾਉਣਾ ਅਤੇ ਉਹਨੇ ਆਪਣੇ ਕੰਮ 'ਤੇ ਵੀ ਜਾਣਾ ਸੀ 9 ਵਜੇ ਮੇਰੇ ਤੋਂ ਨਹੀਂ ਉੱਠਿਆ ਜਾਂਦਾ ਸੀ ਮੇਰੇ ਤੋਂ ਪਹਿਲਾਂ ਉੱਠ ਕੇ ਮੈਨੂੰ ਪੜ੍ਹਾਉਣਾ 2 ਘੰਟੇ ਅਤੇ ਉਹ ਪੜ੍ਹੇ ਲਿਖੇ ਨੇ ਅਤੇ ਉਹ ਫਿਰ ਉਹਨਾਂ ਨੇ ਐਜੂਕੇਸ਼ਨ ਪਾਸ ਕਰਨੀ ਬੜਾ ਸੈਕਰੀਫਾਈਸ ਹੈ ਇਸ ਚੀਜ਼ ਮੇਰੀ ਮਦਰ ਨੇ ਐਗਜ਼ਾਮ ਦੇ ਦਿਨਾਂ 'ਚ ਪਹਿਲਾਂ ਚਾਹ ਬਣਾ ਕੇ ਪਿਆਉਣੀ ਜਾਂ ਫਿਰ ਨਾਸ਼ਤਾ ਕਰਾ ਦੇਣਾ ਉੱਠ ਕੇ ਮਾਂ ਪਿਓ ਦਾ ਸਭ ਤੋਂ ਬਹੁਤ ਕੰਟਰੀਬਿਊਸ਼ਨ ਹੁੰਦਾ ਜੋ ਵੀ ਤੁਸੀਂ ਹੁੰਦੇ ਫਿਰ ਉਸ ਤੋਂ ਬਾਅਦ ਤੁਹਾਡੇ ਦੋਸਤ
टीचर टीचरों का कॉन्ट्रीब्यूशन है बेचारे मैं लगता कोई टीचर कोई एक सिर्फ सैलरी करके थोड़ा पढ़ा रहा होंगे वो अपना कर्तव्य समझता है अपना जॉब समझता है टीचर इन्नी मेहनत करा के थोड़ा पढ़ाते हैं थोड़ा बढ़ाते हैं फिर थोड़े दोस्त थोड़े फैमिली मैंबरस इवन थोड़े प्रोफेसन जो तुम पुछते हो बड़े सारे लोग होंगे है ना उन्होंने सीखते हो वो थोड़ा दसते हैं गाइड करते हैं ਜੇ ਤਾਂ ਨਾ ਲੈਣਾ ਚਾਹੋਗੇ ਕੋਈ ਇਹੋ ਜਿਹੇ ਦੋਸਤ ਬੜੇ ਸਾਰੇ ਲੋਕ ਨੇ ਜਿਵੇਂ ਮੈਨੂੰ ਲੱਗਦਾ ਇੱਕ ਤਾਂ ਲਿਖਤਾ ਮੈਨੂੰ 4-5 ਫੋਨ ਆ ਜਾਣੇ ਫਿਰ ਗੱਲ ਸੁਣ ਮੈਂ ਤੇਰੀਆਂ ਫੋਟੋਆਂ ਛੱਡ ਕੇ ਆਇਆ ਉੱਥੇ ਤੂੰ ਮੇਰੀ ਗੱਲ ਹੀ ਨਹੀਂ ਕੀਤੀ ਉਹ ਚੰਗਾ ਬੰਦਾ ਉਹ ਤੇਰੇ ਜ਼ਿਆਦਾ ਨੇੜੇ ਹੋ ਗਿਆ ਛੋਕੀ ਸਾਰੇ ਸੀ ਮਤਲਬ ਸਾਰਿਆਂ ਦੇ ਲਈ ਉਹ ਆ ਸਾਰੇ ਦੇ ਲਈ ਮਤਲਬ ਕਾਫੀ ਸਾਰੇ ਲਫੰਗੇ ਹੈਗੇ ਆ ਮੇਰੇ ਦੋਸਤ ਪਰ ਜਿੱਦਾਂ ਇੱਕ ਸ਼ੌਕ ਹੈਗਾ ਮੇਰੇ ਦੋਸਤ ਨਰਸਰੀ ਤੋਂ ਮੇਰੇ ਨਾਲ ਨੇ ਇੱਕ ਇਕੱਠੇ ਅਸੀਂ ਰੋਹਿਤ ਹੈ ਮੈਨੂੰ ਰੋਹਿਤ ਪੜ੍ਹਾਇਆ ਕਰਦਾ ਸੀਗਾ ਚੰਡੀਗੜ੍ਹ 'ਚ ਨਾ ਮੈਨੂੰ ਸੰਸਕ੍ਰਿਤ ਪੜ੍ਹਾਇਆ ਕਰਦਾ ਸੀ ਉਹਦੀ ਸੰਸਕ੍ਰਿਤ ਚੰਗੀ ਸੀ ਬੀ ਕੌਮ 'ਚ ਸਬਜੈਕਟ ਹੁੰਦਾ ਸੀ ਲੈਂਗੁਏਜ ਦਾ ਅਤੇ ਮੈਨੂੰ ਪੜ੍ਹਾਇਆ ਕਰਦਾ ਸੀ ਅੱਛਾ ਉਹਦੇ ਆਏ 100 'ਚੋਂ 95 ਨੰਬਰ ਮੇਰੇ ਆ ਗਏ 98 ਨੰਬਰ ਕਹਿੰਦਾ ਯਾਰ ਗੱਲ ਸੁਣ ਮੈਂ ਤੈਨੂੰ ਪੜ੍ਹਾਇਆ ਤੇਰੇ 3 ਨੰਬਰ ਕਿੱਦਾਂ ਜ਼ਿਆਦਾ ਆ ਗਏ ਅਤੇ ਸੌਰਵ ਨਾਲ ਬੜਾ ਇੰਜੋਏ ਕੀਤਾ ਅਸੀਂ ਬੜੇ ਸ਼ੋਅਜ਼ ਇਕੱਠੇ ਕੀਤੇ ਫਿਰ ਡਿਪਾਰਟਮੈਂਟ ਮੋਹਿਤ ਸੀ ਰਵਿੰਦਰ ਫਿਰ ਨਿਤਿਨ ਬੰਬੇ ਆ ਕੇ ਉਹ ਬੜੇ ਸਾਰੇ ਦੋਸਤ ਨੇ ਮੇਰੇ ਜਿਨ੍ਹਾਂ ਦਾ ਬਹੁਤ ਜ਼ਿਆਦਾ ਕੰਟਰੀਬਿਊਸ਼ਨ ਹੈ ਜਿਵੇਂ ਹੁਣ ਪਾਰਟਨਰ ਕ੍ਰਾਈਮ ਜਿਹੜੇ ਜਦੋਂ ਇੱਕ ਉਮਰ ਹੁੰਦੀ ਹੈ ਤੇ ਸਭ ਕੁਝ ਕਰ ਰਹੇ ਹੁੰਦੇ ਹੋ ਜਦੋਂ ਕੀ ਕਰ ਰਹੇ ਚੰਡੀਗੜ੍ਹ ਚੰਡੀਗੜ੍ਹ ਪਹਿਲਾਂ ਤਾਂ ਨਾ ਜਦੋਂ ਨਵਾਂ ਆਇਆ ਸੀ ਡੱਬ ਵਾਲੀ ਮੈਂ ਤਾਂ ਲਫੰਗੇ ਬਾਜੀ ਤਾਂ ਮੇਰੀ ਮੈਂ ਦੱਸਦਾ ਕੀ ਹੋਇਆ ਕਿ ਮੇਰੇ ਕੋਲ ਨਾ ਮੇਰੇ ਟੀਚਰ ਸੀਗੇ ਡੱਬ ਵਾਲੀ 'ਚ ਉਹਨੇ ਕਿਹਾ ਕਾਕਾ ਤੂੰ ਇੱਕ ਕੰਮ ਕਰ ਮੇਰਾ ਨਾ ਸਾਈਕਲ ਹੈਗਾ ਤੂੰ ਕਾਲਜ ਚੱਲਿਆ ਤੂੰ ਉੱਥੋਂ ਚੱਕ ਲੈ ਮੇਰੇ ਘਰੋਂ ਮੇਰੇ ਉੱਥੇ ਵਿਹਲਾ ਪਿਆ ਚੰਡੀਗੜ੍ਹ ਉਹਨਾਂ ਘਰ ਸੀਗਾ ਤੇ ਉਹਨਾਂ ਨੇ ਮੈਨੂੰ ਸਾਈਕਲ ਦਿੱਤਾ ਉਹ ਸਾਈਕਲ ਸੀਗਾ ਬਿਨਾਂ ਮਡਗਾੜ ਵਾਲੇ ਟੇਢੇ ਸਾਈਕਲ ਨਹੀਂ ਆਉਂਦੇ ਸਿੱਧਾ ਦਹੀਂ ਆਪਣੇ ਖਵਾ ਦੇ ਨਾ ਖੰਡ ਪਾ ਕੇ ਵੀ ਆਲਾ ਮੂੰਹ ਮਿੱਠਾ ਕਰ ਤੇ ਜਾ ਕਾਲਜ ਜਾ ਪਹਿਲਾ ਦਿਨ ਚੰਡੀਗੜ੍ਹ ਪਹਿਲਾ ਕਾਲਜ ਪਾ ਜੀ ਮੇਰਾ ਦਿਲ ਇੱਦਾਂ ਵੀ ਚੰਡੀਗੜ੍ਹ ਚੱਲਿਆ ਮੈਂ ਕਾਲਜ 'ਚ ਪਹਿਲਾ ਦਿਨ ਮੈਂ ਐਡਮਿਸ਼ਨ ਐਡਮਿਸ਼ਨ ਕਰਾ ਕੇ ਐਡਮਿਸ਼ਨ ਵੀ ਦੱਸਾਂਗਾ ਕਹਾਣੀ ਕਿੱਦਾਂ ਬੜੀ ਟੇਢੀ ਕਹਾਣੀ ਸੀਗੀ ਤੇ ਮੈਂ ਇੱਦਾਂ ਸਾਈਕਲ 'ਤੇ ਜਾ ਰਿਹਾ ਰਸਤੇ 'ਚ ਪੈ ਗਿਆ ਮੀਂਹ ਜਦੋਂ ਪਹੁੰਚਿਆ ਮੈਂ ਕਾਲਜ ਲਾ ਕੇ ਨਾ ਪਾਰਕਿੰਗ 'ਚ ਮੈਂ ਤਾਲਾ ਲਾਇਆ ਤਾਂ ਪਿੱਛੇ ਆਇਆ ਮੁੰਡਾ ਕਹਿੰਦਾ ਆਪਣੇ ਸ਼ਰਟ ਦੇਖ ਪਿੱਛੋਂ ਮੈਂ ਕਿਹਾ ਮੈਂ ਕਿੱਦਾਂ ਦੇਖਾਂ ਭਾਅ ਜੀ ਉਹ ਸਾਰਾ ਨਾ ਮੇਰੇ ਚਿੱਕੜ ਲੱਗਿਆ ਹੋਇਆ ਉੱਥੇ ਪਿੱਛੇ ਮਡਗਾੜ ਤਾਂ ਹੈ ਨਹੀਂ ਸੀਗਾ ਉਹ ਸਾਰਾ ਬਰਸਾਤ ਦੇ ਮੀਂਹ ਪਿਆ ਸੀਗਾ ਸਾਰਾ ਚਿੱਕੜ ਮੇਰੇ ਇੱਥੇ ਆ ਗਿਆ ਪਿੱਛੇ ਸਾਰੀ ਗੰਦੀ ਸ਼ਰਟ ਹੁਣ ਉਹਨੂੰ ਲੈ ਕੇ ਮੈਂ ਪਹਿਲਾ ਦਿਨ ਐਮਬੈਰਸ ਹੋ ਕੇ ਕਾਲਜ ਘੁੰਮਦਾ ਰਿਹਾ ਫਿਰ ਭਾਅ ਜੀ ਮੈਂ ਦੇਖਿਆ ਉੱਥੇ ਨਾ ਸਭ ਕੋਲ ਹੀ ਮੋਟਰਸਾਈਕਲ ਹੈ ਸਭ ਕੋਲ ਹੀ ਸਕੂਟਰ ਹੈ ਮੈਂ ਸਾਈਕਲ 'ਤੇ ਆਇਆ 4-5 ਦਿਨ ਹੋਇਆ ਮੇਰੇ ਨਾਲ ਕੋਈ ਗੱਲ ਹੀ ਨਾ ਕਰੇ ਕੋਈ ਵੇਖੇ ਹੀ ਨਾ ਮੈਂ ਇੱਦਾਂ ਵੀ ਮੈਂ ਕਿਹਾ ਕਿੱਦਾਂ ਕੋਈ ਕੋਈ ਦੋਸਤ ਹੀ ਨਾ ਬਣੇ ਹੈ ਨਾ ਕਿਉਂਕਿ ਇਹ ਕਲਚਰ ਅਲੱਗ ਸੀਗਾ ਮੈਂ ਅਲੱਗ ਦੁਨੀਆ 'ਚੋਂ ਆਇਆ ਸੀ ਤਾਂ ਉੱਥੇ ਫਿਰ ਇੱਕ ਦਿਨ ਮੇਰਾ ਇੱਕ ਦੋਸਤ ਹੋਸਟਲ ਦਾ ਸੀਗਾ ਉਹ ਵੀ ਬੇਚਾਰਾ ਕਿਤੇ ਬਾਹਰੋਂ ਪੜ੍ਹਨ ਆਇਆ ਸੀਗਾ ਈਸਟ ਤੋਂ ਆਇਆ ਸੀਗਾ ਮੇਰੇ ਖਿਆਲ ਅਸਾਮ ਤੋਂ ਸੀਗਾ ਤਾਂ ਉਹ ਮੈਨੂੰ ਕਹਿੰਦਾ ਰੋਹਿਤ ਉਹ ਕਹਿੰਦਾ ਇੱਕ ਕੰਮ ਕਰ ਮੇਰਾ ਹੈਲਮੇਟ ਫੜੀ ਅੱਛਾ ਹੁਣ ਭਾਅ ਜੀ ਜਦੋਂ ਮੈਂ ਹੈਲਮੇਟ ਇੱਦਾਂ ਪਾਇਆ ਨਾ ਮੇਰਾ ਕੋਨਫੀਡੈਂਸ ਅਲੱਗ ਹੋ ਗਿਆ ਹੁਣ ਮੈਂ ਕਿਹਾ ਲੋਕਾਂ ਲੱਗਣਾ ਵੀ ਮੇਰੇ ਕੋਲ ਹੁਣ ਸਕੂਟਰ ਹੈਗਾ ਮੋਟਰਸਾਈਕਲ 'ਤੇ ਆਇਆ ਮੈਂ ਅੱਛਾ ਹੁਣ ਮੈਂ ਉਹਦਾ ਹੈਲਮੇਟ ਹੀ ਨਾ ਛੱਡਾਂ ਔਰ ਮੈਂ ਕਿਹਾ ਮੈਨੂੰ ਫੜਾ ਦੇ ਹੈਲਮੇਟ ਫੜਾ ਦੇ ਅੱਛਾ ਮੈਨੂੰ ਨਾ ਵਾਕ ਅੰਦਰੋਂ ਹੀ ਕੋਈ ਵੇਖੇ ਨਾ ਵੇਖੇ ਬਾਅਦ ਦੀ ਗੱਲ ਹੈ ਸਭ ਕੋਲ ਹੀ ਸੀਗਾ ਸਕੂਟਰ ਮੋਟਰਸਾਈਕਲ ਪਰ ਮੈਂ ਹੁਣ ਇੱਦਾਂ ਚੱਲਿਆ ਕਰਨਾ ਹੈਲਮੇਟ ਤਾਂ ਮੇਰਾ ਵਾਕ ਬਦਲ ਗਈ ਫਿਰ ਉੱਥੇ ਦੇਖਿਆ ਮੈਂ ਚੱਲਦੇ ਚੱਲਦੇ ਮਿਊਜ਼ਿਕ ਰੂਮ ਲਿਖਿਆ ਹੋਇਆ ਅਤੇ ਮੀਨਾ ਮੈਡਮ ਮੇਰੇ ਟੀਚਰ ਉਹਨਾਂ ਦੀ ਵਜ੍ਹਾ ਨਾਲ ਮੈਨੂੰ ਕਾਲਜ 'ਚ ਐਡਮਿਸ਼ਨ ਮਿਲਿਆ ਬਾਅਦ 'ਚ ਕਿ ਮੈਂ ਪਹਿਲਾਂ ਮੈਨੂੰ ਕੈਜੂਅਲ ਸਟੂਡੈਂਟ ਸੀਗਾ ਮੈਂ SD ਕਾਲਜ 'ਚ ਅਤੇ ਫਿਰ ਉਹਨਾਂ ਨੇ ਮੈਨੂੰ ਪੱਕਾ ਕਰਾਇਆ ਕਹਿ ਕੇ ਵੀ ਇਹ ਟਰੋਫੀਆਂ ਟਰੂਫੀਆਂ ਲਿੱਤੀਆਂ ਮੈਂ ਡਰਾਮੇ 'ਚ ਪੋਇਟਰੀ 'ਚ ਇਸਟ੍ਰੋਨਿਕਸ ਫਿਰ ਮੈਂ ਪੱਕਾ ਹੋਇਆ ਕਾਲਜ ਤਾਂ ਅਤੇ ਮਿਊਜ਼ਿਕ ਰੂਮ 'ਚ ਫਿਰ ਮੇਰੇ ਦੋਸਤ ਬਣ ਗਏ ਇਸ ਦਾ ਮਤਲਬ ਮੇਰੇ ਬੀ ਕੌਮ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਮੇਰਾ ਸਾਰੇ ਜਿਹੜੇ ਤਬਲਾ ਵਜਾ ਰਿਹਾ ਸੀਗਾ ਨਰਿੰਦਰ ਸੁਰਿੰਦਰ ਵਜਾਉਂਦਾ ਸੀ ਤਬਲਾ ਹੈ ਨਾ ਉਹ ਤਬਲੇ ਵਜਾ ਰਹੇ ਧੱਕੇ ਨਾਲ ਉਦੋਂ ਇਹ ਲੱਗਦਾ ਸੀ ਪਹਿਲਾਂ 11ਵੀਂ 12ਵੀਂ ਡੱਬ ਵਾਲੀ ਬੀ ਕੌਮ ਲੈ ਲਈ ਮੈਨੂੰ ਲੱਗਾ ਚਲੋ ਆਰਟਸ ਹੈ ਥੋੜ੍ਹਾ ਬੀ ਕੌਮ ਕਹਿਣ ਚੌਖਾ ਲੱਗਾ ਬੀ ਕੌਮ ਹੈ ਨਾ ਵੀ ਆਰਟਸ ਦਾ ਸਟੂਡੈਂਟ ਹੈ ਫਿਰ ਇੱਧਰ ਬੀ ਕੌਮ ਤਾਂ ਮੈਂ ਆ ਗਿਆ ਤਾਂ ਪਰ ਆਰਟਸ ਵਾਲੇ ਮੇਰੇ ਦੋਸਤ ਸੀਗੇ ਸਾਰੇ ਸਾਰੇ ਮਿਊਜ਼ਿਕ ਰੂਮ 'ਚ ਮੈਂ ਪਿਆ ਰਹਿਣਾ ਤੇ ਉੱਥੇ ਬੀ ਕੌਮ ਚੰਗੇ ਨੰਬਰਾਂ ਨਾਲ ਕੀਤੀ ਜਾਂ ਬਸ ਐਂ ਜਿਵੇਂ ਠੀਕ ਆ ਕਰ ਲੈਣੇ
ਗਿਆਰਵੀਂ ਬਾਰਵੀਂ 'ਚ ਮੈਂ ਡਬਲ 'ਚ ਟੌਪ ਕੀਤਾ ਸੀਗਾ ਪਰ ਇੱਥੇ ਆ ਕੇ ਠੀਕ ਠਾਕ ਜਿਹਾ ਸੀਗਾ ਮੇਰਾ ਕੋਈ 72-75% ਆਈ ਏਦਾਂ ਕੋਈ ਬਹੁਤ ਵੱਡੇ ਅਚੀਵਮੈਂਟ ਨਹੀਂ ਸੀਗੇ ਹੁਣ ਤਾਂ ਧਿਆਨ ਵੀ ਨਹੀਂ ਕਿੰਨੇ ਨੰਬਰ ਸੀ ਪਰ ਫਸਟ ਡਿਵੀਜ਼ਨ ਤੋਂ ਉੱਪਰ ਹੀ ਸੀਗਾ ਲੇਕਿਨ ਪੜ੍ਹਿਆ ਵੀ ਨਹੀਂ ਨਾ ਡਰਾਮੇ ਕਰਦਾ ਰਹਿ ਗਿਆ ਮੈਂ ਤੇ ਪੜ੍ਹਨਾ ਕਹਿੰਦੇ ਉਹ ਥੋੜ੍ਹੀ ਹੁੰਦਾ ਕਿਤਾਬਾਂ 'ਚ ਹੁੰਦਾ ਬੰਦਾ ਤੇ ਦੁਨੀਆ ਪੜ੍ਹਦਾ ਹੈ ਭਾਜੀ ਜੋ ਵੀ ਪੜ੍ਹ ਲਈ ਜੋ ਵੀ ਲੇਕਿਨ ਬੀਕੌਮ ਕਿਤਾਬਾਂ 'ਚ ਹੀ ਹੁੰਦਾ ਕਹਿੰਦੇ ਜਿਹੜੇ ਕਿਤਾਬਾਂ ਨਹੀਂ ਪੜ੍ਹਦੇ ਦੁਨੀਆ ਪੜ੍ਹਦੇ ਆ ਲੇਕਿਨ ਬੀਕੌਮ ਕਿਤਾਬਾਂ 'ਚ ਜਿਹੜੇ ਕੁਝ ਨਹੀਂ ਕਰਦੇ ਉਹ ਕਮਾਲ ਕਰਦੇ ਆ ਤੁਸੀਂ ਕਮਾਲ ਕੀਤੀ ਹੈ ਪਰ ਮੇਰੇ ਟੀਚਰ ਬੜੇ ਕਾਈਂਡ ਸੀਗੇ ਤੇ ਮੈਂ ਬਾਹਰ ਦਾ ਸ਼ੋਅ ਕਰਨ ਗਿਆ ਸੀ ਮੈਂ ਕਹਿੰਦਾ ਚੰਡੀਗੜ੍ਹ ਆਇਆ ਮੈਂ ਬਾਹਰ ਘੁੰਮਣ ਗਿਆ ਸ਼ੋਅ ਕਰਨ ਗਿਆ ਕੈਨੇਡਾ ਵਗੈਰਾ ਤਾਂ ਮੇਰੇ ਟੀਚਰ ਸੀਗੇ ਉਹਨਾਂ ਨੇ ਮੈਨੂੰ ਨਾ ਆਸ਼ੂਤੋਸ਼ ਸਰ ਉਹ ਮੈਨੂੰ ਬਿਠਾ ਕੇ ਉਹਨਾਂ ਨੇ ਮੈਨੂੰ ਇਕਨੋਮਿਕਸ ਦੀ ਪੜ੍ਹਾਈ ਕਰਾਉਂਦੇ ਸੀ ਉਹਨਾਂ ਨੇ ਮੈਨੂੰ 5-7 ਦਿਨਾਂ 'ਚ ਲਾਸਟ ਦਿਨਾਂ 'ਚ ਈਵਨ 11ਵੀਂ 12ਵੀਂ 'ਚ ਵੀ ਨਵਜੋਤ ਸਰ ਸੀਗੇ ਉਹਨਾਂ ਨੇ ਮੈਨੂੰ ਕਾਫੀ ਪੜ੍ਹਾਇਆ ਮੈਨੂੰ ਸਪੈਸ਼ਲ ਅਟੈਂਸ਼ਨ ਮਿਲ ਜਾਂਦੀ ਸੀ ਕਿ 10 ਦਿਨ ਮੈਨੂੰ ਪੜ੍ਹਾ ਦਿੰਦੇ ਇਹਨੂੰ ਕਰਾ ਦਿੰਦੇ ਤਾਂ ਉਸ ਚੱਕਰ 'ਚ ਮੇਰੇ ਮਾਰਕਸ ਮੈਂ ਪਾਸ ਹੋ ਜਾਂਦਾ ਠੀਕ ਹੋ ਜਾਂਦਾ ਸਦੀਕ ਜੀ ਦਾ ਇੱਕ ਗਾਣਾ ਹੈਗਾ ਨਹੀਂ ਭੁੱਲਣਾ ਵਿਛੋੜਾ ਮੈਨੂੰ ਤੇਰਾ ਸਾਰੇ ਦੁੱਖ ਭੁੱਲ ਜਾਣਗੇ ਇਹੀ ਜੀ ਯਾਦ ਵੀ ਹੈਗੀ ਚੰਡੀਗੜ੍ਹ ਦੀ ਚੰਡੀਗੜ੍ਹ ਦੀ ਜਾਂ ਪਹਿਲਾ ਇਸ਼ਕ ਇਸ਼ਕ ਤਾਂ ਭਾਜੀ ਇਸ਼ਕ ਤਾਂ ਜਿਹੜਾ ਮੈਨੂੰ ਯਾਦ ਹੈ ਉੱਥੇ ਨਾ ਚੱਕਰ ਇਹ ਸੀਗਾ ਕਿ ਇੱਕ ਤਾਂ ਸਾਡੇ ਉਸ ਵੇਲੇ ਨਾ ਹੁਣ ਇੱਥੇ ਤਾਂ ਚੀਜ਼ਾਂ ਐਡਵਾਂਸ ਹੈਗੀਆਂ ਹੈ ਨਾ ਆਈ ਵਿਲ ਲਾਈਕ ਯੂ ਫੋਰ ਯੂ ਬਸ ਗੋ ਰਿਹਾ ਉੱਥੇ ਇੱਦਾਂ ਨਹੀਂ ਭਾਜੀ ਉੱਥੇ ਤਾਂ ਪਹਿਲਾਂ ਇੱਦਾਂ ਤਾਂ ਕੁੜੀ ਰਸਤਾ ਵੀ ਪੁੱਛ ਜਾਂਦੀ ਸੀ ਨਾ ਇੱਧਰ ਇਹ ਵੈਸ਼ਨੋ ਮੰਦਰ ਕਿੱਧਰ ਪਏਗਾ ਜੀ ਤਾਂ ਮੁੰਡੇ ਸਾਰੇ ਕਹਿੰਦੇ ਸੀ ਉਹ ਯਾਰ ਤੇਰੇ ਨੂੰ ਕਹਿੰਦੀ ਵੈਸ਼ਨੋ ਮੰਦਰ ਤੈਨੂੰ ਕੀ ਪੁੱਛਿਆ ਤੇਰੀ ਤਾਂ ਗੱਲ ਸਟਾਰਟਿੰਗ ਹੋ ਗਈ ਤੇਰੀ ਮੇਰਾ ਟਾਈਮ ਤਾਂ ਉਸੇ 'ਚ ਨਿਕਲ ਗਿਆ ਹੈ ਨਾ ਕੁੜੀਆਂ ਦੇਖ ਲਈਆਂ ਉੱਥੇ ਉਦੋਂ ਡੈਫੀਨੇਸ਼ਨ ਅਲੱਗ ਸੀ ਉਹ ਖਾਸ ਕਰਕੇ ਉਸ ਜਗ੍ਹਾ ਨਾਲ ਜਦੋਂ ਬੰਬੇ ਆਇਆ ਨਾ ਤਾਂ ਬੰਬੇ ਤਾਂ ਅਲੱਗ ਮਾਹੌਲ ਸੀਗਾ ਤੇ ਬੜਾ ਟਾਈਮ ਤਾਂ ਭਾਜੀ ਕੰਫੀਡੈਂਸ ਹੀ ਨਹੀਂ ਬਣਿਆ ਗੱਲ ਕਿ ਤੁਸੀਂ ਪਹਿਲੇ ਇਸ਼ਕ ਨਹੀਂ ਦੱਸਿਆ ਪਹਿਲੇ ਇਸ਼ਕ ਤਾਂ ਭਾਜੀ ਗੱਲ ਹੀ ਨਹੀਂ ਹੋਈ ਨਾ ਕਦੇ ਆਖਰੀ ਇਸ਼ਕ ਇਸ਼ਕ ਆਖਰੀ ਨਹੀਂ ਹੁੰਦਾ ਭਾਜੀ ਕਦੇ ਆਖਰੀ ਕੋਈ ਨਹੀਂ ਹੁੰਦਾ ਆਖਰੀ ਕੋਈ ਨਹੀਂ ਹੁੰਦਾ ਬੜੀ ਵਾਰੀ ਇਸ਼ਕ ਹੋ ਜਾਂਦਾ ਮੈਨੂੰ ਜਿੱਦਾਂ ਕਦੇ ਡਰਾਮੇ ਨਾਲ ਪੂਰੀ ਤਰ੍ਹਾਂ ਇਸ਼ਕ ਰਿਹਾ ਹੈ ਨਾ ਫਿਰ ਆਪਣੇ ਕੰਮ ਨਾਲ ਇਸ਼ਕ ਰਿਹਾ ਫਿਰ ਪੇੜ ਪੌਦੇ ਨਾਲ ਵੀ ਦੇਖ ਲਈਦਾ ਹੈ ਨਾ ਮੈਂ ਕਹਿਣ ਲੱਗਿਆ ਸੀ ਬਾਕੀ ਸਾਰਾ ਨਾ ਹੋਇਆ ਕੁੜੀ ਨਾਲ ਹੀ ਹੋਇਆ ਨਹੀਂ ਨਹੀਂ ਕੁੜੀ ਨਾਲ ਹੀ ਹੋਇਆ ਭਾਜੀ ਕੁੜੀ ਨਾਲ ਵੀ ਹੋਇਆ ਤੇ ਹੁਣ ਤਾਂ ਬੱਚਾ ਵੀ ਹੈਗਾ ਅੱਛਾ ਲਵ ਮੈਰਿਜ ਆ ਤੁਹਾਡੀ ਹਾਂਜੀ ਤੇ ਇਹ ਜਿਹੜੀ ਚੀਜ਼ ਹੈ ਭਾਜੀ ਬੰਬੇ ਨੇ ਕਾਫੀ ਸਾਰੀ ਚੀਜ਼ਾਂ ਸਿਖਾਈਆਂ ਪਰ ਇੱਕ ਚੀਜ਼ ਹੈ ਨਾ ਜਿਹੜੀ ਉਹ ਨਾਲ ਬੰਨੀ ਹੋਈ ਹੈ ਨਾ ਕਿ ਇਹ ਤੁਹਾਡੀ ਰਿਐਲਿਟੀ ਨਹੀਂ ਭੁੱਲਣੀ ਚਾਹੀਦੀ ਤੁਹਾਨੂੰ ਤੁਸੀਂ ਜੋ ਤੁਸੀਂ ਹੋ ਹਾਂ ਜੋ ਤੁਸੀਂ ਹੋ ਹੁਣ ਇਹ ਸਮਝ ਨਹੀਂ ਆਉਂਦਾ ਕਈ ਵਾਰੀ ਸਿੱਖਣ ਵਾਲੀ ਗੱਲ ਹੈ ਵੀ ਤੁਸੀਂ ਕੀ ਹੋ ਕਿਉਂਕਿ ਤੁਸੀਂ ਥੋੜੇ ਥੋੜੇ ਟਾਈਮ ਬਾਅਦ ਚੇਂਜ ਹੁੰਦੇ ਰਹਿੰਦੇ ਉਹ ਕਹਿੰਦੇ ਨਾ ਹਰ ਹਰ ਆਦਮੀ ਮੇ ਹੋਤੇ ਹੈ 10-20 ਆਦਮੀ ਹਰ ਬੰਦੇ ਚ 10-20 ਬੰਦੇ ਹੁੰਦੇ ਨੇ ਬੰਦੇ ਤੇ ਇਹਨਾਂ ਚ ਕੋਈ ਜਿਸ ਨੂੰ ਵੀ ਦੇਖਣਾ ਬੜੀ ਗੌਰ ਨਾਲ ਦੇਖੀ ਇੱਕ ਨਾ ਹਰ ਬੰਦਾ ਸਪੈਸ਼ਲ ਹੈ ਭਾਜੀ ਆਪਣੇ ਆਪ ਚ ਹਰ ਬੰਦਾ ਅਚੀਵਰ ਹੈ ਤੇ ਅੱਜ ਮੈਂ ਤੁਹਾਡੇ ਸਾਹਮਣੇ ਬੈਠਾ ਹਾਂ ਤੁਸੀਂ ਆਪਾਂ ਗੱਲਾਂ ਕਰ ਰਹੇ ਹਾਂ ਸੋ ਕਾਲਡ ਤੁਸੀਂ ਮੇਰਾ ਇੰਟਰਵਿਊ ਕਰ ਰਹੇ ਹੋ ਲੇਕਿਨ ਇਹ ਸਿਰਫ ਇਸ ਕਰਕੇ ਕਿ ਮੈਂ ਮੇਰਾ ਪ੍ਰੋਫੈਸ਼ਨ ਹੈ ਟੀਵੀ ਤੇ ਜਾਂ ਫਿਲਮਾਂ 'ਚ ਮੈਂ ਕੰਮ ਕਰਦਾ ਤੇ ਲੋਕੀ ਜਾਣਦੇ ਆ ਮਾਸ ਲੈਵਲ ਤੇ ਅਦਰਵਾਈਜ਼ ਸਾਰੇ ਬੰਦੇ ਉਹ ਚੇਂਜ ਉਨੇ ਇੰਪੋਰਟੈਂਟ ਹੈਗੇ ਆ ਚਾਹੇ ਉਹ ਕੋਈ ਦੁਕਾਨਦਾਰ ਹੋਏ ਚਾਹੇ ਕੋਈ ਬਿਜ਼ਨਸਮੈਨ ਹੋਏ ਜਾਂ ਕੋਈ ਬੱਸ ਚਲਾਉਣ ਵਾਲਾ ਹੋਏ ਜਾਂ ਕੋਈ ਗੱਡੀ ਚਲਾਉਣ ਵਾਲਾ ਹੋਏ ਸਾਰੇ ਬੰਦੇ ਚੇਂਜ ਉਨੇ ਇੰਪੋਰਟੈਂਟ ਹੈਗੇ ਜਿੰਨਾ ਮੈਂ ਹੈਗਾ ਨੇਚਰ 'ਚ ਲੇਕਿਨ ਕਿਸਮਤ ਹੁੰਦੀ ਹੈ ਕਿ ਫੋਕਸ ਕਈ ਵਾਰੀ ਮਿਲ ਜਾਂਦਾ ਪਰ ਇਹ ਤੁਹਾਡੇ ਘਮੰਡ ਦਾ ਤੁਹਾਡੀ ਈਗੋ ਦਾ ਰੀਜ਼ਨ ਨਹੀਂ ਹੋ ਸਕਦਾ ਕਿ ਤੁਸੀਂ ਉਨੇ ਉਨੇ ਕੀ ਸਾਰੇ ਜ਼ਰੂਰੀ ਹੈ ਭਾਜੀ ਹਰ ਬੰਦਾ ਆਪਣੀ ਸਟੋਰੀ ਦਾ ਹੀਰੋ ਹੈ ਹਰ ਬੰਦਾ ਇਹੋ ਜਿਹੇ ਲੋਕ ਜ਼ਿੰਦਗੀ 'ਚ ਕੋਈ ਨੈਗੇਟਿਵ ਵਾਹ ਕੁਛ ਇਸ ਤਰ੍ਹਾਂ ਦੀਆਂ ਰਹੀਆਂ ਜ਼ਿੰਦਗੀ 'ਚ ਚੀਜ਼ਾਂ ਜਿਹਦੇ 'ਚ ਲੱਗਿਆ ਹੋਵੇ ਯਾਰ ਜਿਵੇਂ ਕਿਹਾ ਜਾਂਦਾ ਕਿ ਫਿਰ ਕੀ ਹੋ ਗਿਆ ਯਾਰ ਦੁਨੀਆ 'ਚ ਮਾੜੇ ਲੋਕ ਨੇ ਚੰਗੇ ਲੋਕ ਨੇ ਜਿੰਨੀ ਮਰਜ਼ੀ ਦੁਨੀਆ ਮਾੜੀ ਹੋ ਜਾਵੇ ਸਾਨੂੰ ਮਾੜਾ ਨਹੀਂ ਹੋਣਾ ਚਾਹੀਦਾ ਤੁਸੀਂ ਹਮੇਸ਼ਾ ਗੁੱਡ ਰਹੋ ਤੁਹਾਡੇ ਨਾਲ ਕੁਛ ਇਸ ਤਰ੍ਹਾਂ ਦਾ ਜ਼ਿੰਦਗੀ 'ਚ ਕਦੇ ਹੋਇਆ ਹਮੇਸ਼ਾ ਗੁੱਡ ਰਹਿਣਾ ਬਹੁਤ ਕਹਿਣਾ ਸੌਖਾ ਹੈ ਬਹੁਤ ਔਖਾ ਪਰ ਹੁੰਦਾ ਦੁਨੀਆ ਬੜੀ ਔਖੀ ਗੱਲ ਆ ਤੁਹਾਨੂੰ ਹਮੇਸ਼ਾ ਗੁੱਡ ਰਹਿਣਾ ਤੁਹਾਡੇ ਐਕਸਪੀਰੀਅੰਸ ਕਿਵੇਂ ਰਹੇ ਇਸ ਪੂਰੀ ਇੰਡਸਟਰੀ ਨਾਲ ਦੁਨੀਆ ਨਾਲ ਬਹੁਤ ਸੋਹਣੀ ਚੀਜ਼ ਹੈ ਭਾਈ ਦੁਨੀਆ ਬੜੇ ਸੋਹਣੇ ਲੋਕ ਨੇ ਹਰ ਬੰਦਾ ਭਾਜੀ ਬਹੁਤ ਸੀਰੀਅਸਲੀ ਲੈ ਰੱਖਿਆ ਆਪਾਂ ਨਹੀਂ ਕੋਈ ਸੀਰੀਅਸ ਗੱਲ ਨਹੀਂ ਹੈਗੀ ਜ਼ਿੰਦਗੀ ਨੂੰ ਬੜਾ ਸੀਰੀਅਸ ਲੈਣਾ ਨਹੀਂ ਚਾਹੀਦਾ ਜਿਹੜੇ ਸੀਰੀਅਸ ਨਹੀਂ ਕਹਿ ਸਕਦੇ ਸੀਰੀਅਸਲੀ ਮਤਲਬ ਆਪਣੀ ਜ਼ਿੰਮੇਵਾਰੀਆਂ ਜਿਹੜਾ ਬੰਦਾ ਚੱਕਦਾ ਹੈ ਉਹ ਤਾਂ ਨਿਭਾਉਣੀਆਂ ਚਾਹੀਦੀਆਂ ਇੱਕ ਜ਼ਿੰਮੇਦਾਰ ਬੰਦਾ ਬਣ ਕੇ ਰਹਿਣਾ ਚਾਹੀਦਾ ਲੇਕਿਨ ਨਾਲ ਨਾਲ ਹੀ
ਪਰ ਇੱਕ ਦਿਨ ਪੈਦਾ ਹੋਏ ਆ, ਇੱਕ ਦਿਨ ਇਹ ਦੁਨੀਆਂ ਤੋਂ ਜਾਣਾ, ਇਹਦੇ ਵਿੱਚ ਤਾਂ ਸਫ਼ਰ ਹੈ। ਅੱਜ ਆਪਾਂ ਜੋ ਬੈਠੇ ਹਾਂ, ਆਪਾਂ ਇਸ ਟਾਈਮ ਪੀਰੀਅਡ ਦੇ ਹਮ ਸਫ਼ਰ ਹੈਗੇ ਆ। ਆਪ ਜਿੰਨੇ ਵੀ ਸੋਹਣੇ ਲੋਕ ਹੈ ਆਲੇ ਦੁਆਲੇ, ਸੰਤਾਂ ਟਾਈਪ ਹੋ ਗਿਆ ਗੱਲ, ਵੈਸੇ ਸਤਸੰਗ ਲੇਕਿਨ ਭਾਜੀ ਗੱਲ ਹੋਈ ਸੱਚ ਹੋਈ ਹੈ ਕਿ ਇੱਥੇ ਆਏ ਤੋਂ ਜਾਣਾ, ਇਹਦੇ ਵਿੱਚ ਇੱਕ ਰਸਤਾ, ਇੱਕ ਜਰਨੀ ਹੈ, ਉਹ ਜਿਵੇਂ ਤੁਹਾਡਾ ਮਨ ਕਰੇ, ਖੂਬਸੂਰਤ ਪਿਆਰ ਮੁਹੱਬਤ ਨਾਲ, ਇੱਜ਼ਤ ਸਤਿਕਾਰ ਨਾਲ, ਮਾਨ ਸਨਮਾਨ ਨਾਲ ਬੰਦਾ ਬਿਤਾ ਲਵੇ ਭਾਜੀ। ਤੇ ਜਦੋਂ ਇਹ ਸੋਚਦਾ ਨਾ ਬੰਦਾ ਕਿ ਮੈਂ ਆਇਆ ਮੈਂ ਜਾਣਾ, ਭਾਜੀ ਆਟੋਮੈਟਿਕਲੀ ਬੰਦਾ ਦੂਜਿਆਂ ਦੀ ਇੱਜ਼ਤ ਕਰਨੀ ਸ਼ੁਰੂ ਕਰ ਦਿੰਦਾ। ਕਦੇ ਜ਼ਿੰਦਗੀ 'ਚ ਇਹੋ ਜਿਹੇ ਐਕਸਪੀਰੀਅੰਸ ਹੁੰਦੇ ਨੇ, ਬਹੁਤ ਗੁੱਸਾ ਆਉਂਦਾ, ਕਿਸੇ ਨਾਲ ਨਫ਼ਰਤ ਵੀ ਹੋ ਜਾਂਦੀ ਹੈ ਕਈ ਵਾਰ, ਕਦੇ ਜ਼ਿੰਦਗੀ 'ਚ ਰਿਹਾ ਕਦੇ ਦੱਬ ਵਾਲੀ ਤੋਂ ਲੈ ਕੇ? ਗੁੱਸਾ ਭਾਜੀ ਆਉਂਦਾ ਕਈ ਵਾਰੀ ਆਉਂਦਾ, ਪਰ ਉਹ ਮੇਰਾ ਗੁੱਸਾ ਇੱਦਾਂ ਦਾ ਸੋਚਿਆ ਵੀ ਯਾਰ ਮੈਂ ਤਾਂ ਇਹਨੂੰ ਹੋਰ ਤਰ੍ਹਾਂ ਇਮੇਜ ਕਰਦਾ ਸੀ, ਇਸ ਬੰਦੇ ਨੂੰ ਮੈਂ ਤਾਂ ਦੇਖਦੇ ਹੀ ਹੋਰ ਤਰ੍ਹਾਂ ਸੀ, ਇਹ ਤਾਂ ਬਿਲਕੁਲ ਹੀ। ਉਹ ਹੁੰਦੀਆਂ ਭਾਜੀ ਚੀਜ਼ਾਂ ਬੜੀਆਂ ਸਾਰੀਆਂ ਨੇ, ਪਰ ਥੋੜੇ ਟਾਈਮ ਬਾਅਦ ਬੰਦਾ ਭੁੱਲ ਜਾਂਦਾ, ਉਹ ਭੁੱਲਣੀਆਂ ਵੀ ਚਾਹੀਦੀਆਂ। ਇੱਕ ਵਾਰ ਇੱਕ ਦੁਕਾਨਦਾਰ ਸੀਗਾ, ਤੇ ਮੈਂ ਸਕੂਟਰ ਰਿਪੇਅਰ ਕਰਾਉਣ ਗਿਆ ਡੱਬਾ, ਇਹ ਚੰਡੀਗੜ੍ਹ ਦੀ ਗੱਲ, ਚੰਡੀਗੜ੍ਹ। ਤਾਂ ਉਹਨੇ ਨਾ ਮੈਨੂੰ ਜੋ ਜੋ ਕਿਹਾ ਸੀ ਮੈਂ ਇਹ ਚੇਂਜ ਕਰਾਂਗਾ, ਚੇਂਜ ਕਰਾਂਗਾ, ਕਹਿੰਦਾ 700 ਰੁਪਏ ਲੱਗਣਗੇ। ਮੈਂ 700 ਰੁਪਏ ਉਹਨੂੰ ਦੇ ਦਿੱਤੇ, ਦੋ ਚੀਜ਼ਾਂ ਚੇਂਜ ਨਹੀਂ ਕੀਤਾ, ਕਹਿੰਦਾ ਆਹੀ ਹੈ, ਤੂੰ ਜੋ ਕਰਨਾ ਕਰ ਲਾ ਭਾਜੀ। ਮੈਂ ਜਿੱਦ ਕੀਤੀ, ਪਿੱਛੋਂ ਨੇ ਦੋ ਬੰਦੇ ਹੋਰ ਆ ਗਏ। ਅੱਛਾ, ਮੈਂ ਇੱਦਾਂ ਪਤਲਾ ਜਿਹਾ ਅਨਮਾਣਾ ਜਿਹਾ ਖੜਾ, ਮੈਂ ਕਿਹਾ ਠੀਕ ਹੈ ਜੀ, ਪਰ ਮੈਨੂੰ ਚਿਰ ਭੁੱਲ ਹੀ ਨਹੀਂ। ਮੈਂ ਕਿਹਾ ਯਾਰ ਉਹ ਬੰਦਾ ਮੈਨੂੰ ਕਿੱਦਾਂ ਕਰ ਗਿਆ, ਉਹ ਮੇਰੇ ਬੜੇ ਚਿਰ ਤਾਂ ਯਾਦ ਹੈ, ਹਜੇ ਦੇਖੋ ਮੈਂ ਤੁਹਾਨੂੰ ਯਾਦ ਹੈ 23 ਸੈਕਟਰ ਤੇ ਹਜੇ ਵੀ ਮੈਨੂੰ ਯਾਦ ਹੈ। ਤੇ ਮੈਨੂੰ ਕਦੇ ਮਿਲਿਆ ਤਾਂ ਮੈਂ ਕਹਾਂ ਯਾਰ ਤੂੰ ਠੀਕ ਨਹੀਂ ਕੀਤਾ। ਫਿਰ ਇੱਕ ਮੁੰਡਾ ਸੀਗਾ ਜਦੋਂ ਮੈਂ ਖੇਡਦਾ ਹੁੰਦਾ ਸੀ ਡੱਬ ਵਾਲੀ, ਤਾਂ ਮੇਰੇ ਨਾ ਛੋਟੇ ਹੁੰਦੇ ਨੂੰ ਚਸ਼ਮਾ ਲੱਗ ਗਿਆ ਸੀਗਾ, 7ਵੀਂ 8ਵੀਂ ਪਹਿਲਾਂ ਹੀ ਲੱਗ ਗਿਆ ਸੀ। ਤਾਂ ਉਹ ਜਾਂਦਾ ਸੀ, ਜਾਂਦੇ ਜਾਂਦੇ ਮੈਨੂੰ ਕਹਿੰਦਾ ਸੀ ਔਰ ਬਈ ਚੌਖੇ ਜੀ, ਭਾਜੀ ਮੈਨੂੰ ਕੀ ਕਹਿੰਦਾ ਸੀ ਚੌਖੇ ਜੀ, ਉਹ ਹਿੰਦੀ ਚੌਖੇ ਜੀ ਮਤਲਬ ਚਾਰ ਹੋ ਜਾਂਦਾ, ਕੁਛ ਤਾਂ ਇੱਦਾਂ ਬੋਲਦਾ ਜੀ, ਔਰ ਬਈ ਚੌਖੇ ਜੀ, ਇਹਦਾ ਮੇਰੇ ਟੱਪਲੀ ਮਾਰ ਜਾਂਦਾ ਸੀ। ਮੁੰਡਾ ਸੀ ਵੱਡਾ ਕਾਲਜ ਦਾ, ਮੈਂ ਸਕੂਲ 'ਚ ਸੀਗਾ। ਅੱਛਾ, ਉਹ ਰੋਜ਼ ਆਉਂਦਾ ਸੀ, ਮੈਨੂੰ ਲੱਗਦਾ ਮੈਂ ਇਹਨੂੰ ਦੰਦੀ ਵੱਢ ਲਵਾਂ ਕਿਸੇ ਦਿਨ ਨਾ ਜਾਂਦੇ ਨੂੰ ਮੈਨੂੰ, ਹੋਰ ਤਾਂ ਕੁਛ ਕਰ ਨੀ ਸਕਦਾ, ਹੋਰ ਤਾਂ ਜ਼ੋਰ ਚੱਲਣੀ, ਪਰ ਮੈਨੂੰ ਲੱਗਿਆ ਮੈਂ ਦੰਦੀ ਵੱਢੀ ਤਾਂ ਮੈਨੂੰ ਧੱਕਾ ਮਾਰਨਾ ਬਹੁਤ ਜ਼ੋਰ ਸੀ। ਪਰ ਭਾਜੀ ਮੇਰਾ ਨਾ ਇੱਦਾਂ ਆਹ ਦੋ ਚੀਜ਼ਾਂ ਮੇਰੇ ਹਜੇ ਤਾਂ ਯਾਦ ਹੈ। ਇੱਕ ਤਾਂ ਮੈਨੂੰ ਦੁਬਾਰਾ ਮਿਲਿਆ ਨੀ ਕਦੇ, ਮੈਂ ਕਿਹਾ ਯਾਰ ਕਿਉਂ ਕਰਦਾ ਸੀ, ਹੁਣ ਮੈਂ ਕਹਿਣਾ ਜ਼ਰੂਰ ਹੈ ਯਾਰ ਮੈਨੂੰ। ਪਰ ਸ਼ਾਇਦ ਫਿਰ ਮੈਨੂੰ ਲੱਗਦਾ ਉਹ ਤੁਹਾਨੂੰ ਸਟਰੋਂਗ ਵੀ ਬਣਾ ਦਿੰਦੇ। ਬੱਚਿਆਂ ਤੋਂ ਬਾਅਦ ਕੋਈ ਜਿਵੇਂ ਹੁੰਦਾ ਨਾ, ਕਹਿੰਦੇ ਕਿ ਜਿਵੇਂ ਬੇਟਾ ਬੇਟੀਆਂ ਤੋਂ, ਦੇਖੋ ਬੇਟਾ ਜੀ ਬੇਟਾ ਜਦੋਂ ਆਉਂਦਾ ਤਾਂ ਚੇਂਜ ਆਉਂਦੀ ਹੈ ਇੱਕ ਲਾਈਫ ਦੇ ਅੰਦਰ, ਤੁਹਾਡੇ ਲਈ ਕੀ ਮਤਲਬ ਆ ਮਤਲਬ ਜਦੋਂ? ਆਈ ਥਿੰਕ ਭਾਜੀ ਜਦੋਂ ਤੁਸੀਂ ਫਾਦਰ ਬਣਦੇ ਹੋ ਉਦੋਂ ਇੱਕ ਨਵਾਂ ਇਮੋਸ਼ਨ ਆਉਂਦਾ, ਉਹ ਤੁਸੀਂ ਕਦੇ ਨਹੀਂ ਫੀਲ ਕੀਤਾ ਹੁੰਦਾ ਤੁਸੀਂ ਆਪਣਾ ਬੱਚਾ ਪਹਿਲੀ ਵਾਰੀ ਹੋਲਡ ਕਰ, ਸਭ ਕੁਝ ਪਹਿਲੀ ਵਾਰੀ ਹੋਇਆ ਹੋ ਰਿਹਾ ਹੁੰਦਾ। ਹਾਂ, ਮੈਂ ਇਹ ਚੀਜ਼ ਕਦੇ ਪਹਿਲਾਂ ਫੀਲ ਹੀ ਨਹੀਂ ਕੀਤੀ ਸੀ। ਬਹੁਤ ਸਾਰੇ ਲੋਕ ਜਿਹੜੇ ਆ ਆਪਣੀ ਗੱਲਾਂ ਸੁਣ ਰਹੇ, ਦੇਖ ਰਹੇ, ਉਹ ਮਹਿਸੂਸ ਕਰਦੇ ਹੋਣਗੇ, ਉਹਨਾਂ ਨੇ ਵੀ ਕੀਤੀ, ਪਰ ਮੇਰੇ ਲਈ ਇੰਡੀਵਿਜੁਅਲ ਲੈਵਲ 'ਤੇ ਇਹ ਇਮੋਸ਼ਨ ਪਹਿਲੀ ਵਾਰ ਯਾਦ ਆ। ਤੁਸੀਂ ਪ੍ਰੋਟੈਕਟ ਕਰਨਾ ਚਾਹੁੰਦੇ ਹੋ ਆਪਣੇ ਬੱਚੇ ਨੂੰ, ਅਤੇ ਉਹਨੂੰ ਆਪਣਾ ਹੁਣ ਇੱਕ ਚੀਜ਼ ਹੋਰ ਹੈ, ਪਹਿਲਾਂ ਲੱਗਦਾ ਸੀ ਕਿ ਇਹਨੂੰ ਮੈਂ ਸਿਖਾਵਾਂ ਕੁਛ, ਹੁਣ ਮੈਂ 3-4 ਚੀਜ਼ਾਂ ਸਿਖਾਉਂਦਾ, ਮੈਂ ਜ਼ਿਆਦਾ ਨਹੀਂ ਸਿਖਾਉਂਦਾ, ਮੈਨੂੰ ਲੱਗਦਾ ਮੈਂ ਸਿਖਾ ਕੇ ਇਹਨੂੰ ਖਰਾਬ ਨਾ ਕਰ ਦੇਵਾਂ, ਕਿਉਂਕਿ ਇਹ ਜਨਰੇਸ਼ਨ ਹੋਰ ਹੈ, ਇਹ ਅੱਗੇ ਐਡਵਾਂਸ ਹੈ, ਇਹਨਾਂ ਤੋਂ ਸਿੱਖੋ, ਇਹਨਾਂ ਨੂੰ ਸਿਖਾਓ ਨਾ ਜ਼ਿਆਦਾ, ਇਹਨਾਂ ਨੂੰ ਜ਼ਿਆਦਾ ਪਤਾ, ਇਹਨਾਂ ਨੂੰ ਵੈਸੇ ਸਿੱਖ ਲੈਣਾ। ਹਾਂ, ਇਹਨਾਂ ਨੂੰ ਕਾਫੀ ਕੁਛ, ਦੇਖੋ ਨਾ ਹੁਣ ਇਹ ਆਪਣੇ ਹੱਥ 'ਚ ਤੋਂ ਪੈਦਾ ਹੁੰਦੇ ਤਾਂ ਇਹਨਾਂ ਦਾ ਹੱਥ 'ਚ ਆਈਪੈਡ ਹੁੰਦਾ, ਸਾਡੇ ਕੋਲ ਤਾਂ ਬਹੁਤ ਲੇਟ ਆਏ ਆ ਮੋਬਾਈਲ ਫੋਨ ਆਈਪੈਡ, ਇਹਨਾਂ ਦੀ ਉੱਥੋਂ ਜਰਨੀ ਸ਼ੁਰੂ ਹੋ ਗਈ ਹੈ, ਜਿਹੜੀ ਸਾਡੀ ਸ਼ਾਇਦ ਯੂਨੀਵਰਸਿਟੀ ਸ਼ੁਰੂ ਹੋਈ ਸੀ ਜਾਂ ਕਾਲਜ ਸ਼ੁਰੂ ਹੋਈ, ਤਾਂ ਪਹਿਲੀ ਦੂਜੀ 'ਚ ਲੱਗ ਗਏ, ਸੋਚ ਅਲੱਗ ਹੈਗੀ ਆ, ਪਰ ਇਹਨਾਂ ਨੂੰ ਸਿੱਖਣ ਕੋਲ ਸਿੱਖਣ ਵਾਸਤੇ ਬਹੁਤ ਕੁਛ ਸਾਡੇ। ਪੰਜਾਬ ਤੋਂ ਬਾਹਰ ਜਦੋਂ ਤੁਸੀਂ ਬੈਠੇ ਹੋ ਨੇ ਹੁਣ, ਜਿਵੇਂ ਤੁਹਾਨੂੰ ਇੰਨੇ ਸਾਲ ਹੋ ਗਏ, ਕਿਵੇਂ ਤੁਹਾਡੀ ਇਮੈਜੀਨੇਸ਼ਨ 'ਚ ਜਾਂ ਕਹਿ ਦਈਏ ਤੁਸੀਂ ਜਾਣੇ ਰਹਿੰਦੇ ਹੋ, ਹਾਲਾਂਕਿ ਪੰਜਾਬ ਨੂੰ ਕਿਵੇਂ, ਪੰਜਾਬ ਨਾਲ ਤੁਹਾਨੂੰ ਕੀ ਲੱਗਦਾ, ਤੁਹਾਡਾ ਕੀ ਰਿਸ਼ਤਾ ਹੈਗਾ ਹੁਣ ਪੰਜਾਬ ਦਾ? ਹਾਂਜੀ, ਪੰਜਾਬ ਜਾ ਕੇ ਨਾ ਸਾਹ ਬੜਾ ਡੀਪ ਆਉਂਦਾ, ਇੱਦਾਂ ਕਹਿੰਦੇ ਸਿੱਧਾ ਇੱਦਾਂ ਥੱਲੇ ਦਾ ਹੀ ਜਾਂਦਾ ਸਾਹ। ਮੈਨੂੰ ਖੁਸ਼ਬੂ ਜਦੋਂ ਨੌਰਥ ਜਾਂਦੇ ਆ ਨਾ, ਜਦੋਂ ਸਪੈਸ਼ਲੀ ਪੰਜਾਬ ਜਾਂਦੇ ਆ, ਤਾਂ ਉੱਥੇ ਖੁਸ਼ਬੂ ਬੜੀ ਵਧੀਆ ਭਾਜੀ, ਮਿੱਟੀ ਦੀ ਖੁਸ਼ਬੂ ਨਾ ਗਾਣਿਆਂ 'ਚ ਹੀ ਹੁੰਦਾ ਹੈ, ਪਰ ਮੈਂ ਇਹ ਮਹਿਸੂਸ ਪਹਿਲੀ ਵਾਰ ਕੀਤੀ ਜਦੋਂ ਮੈਂ ਇੱਥੋਂ ਜਾਂਦਾ ਵਾਪਸ, ਤੇ ਇੱਕ ਬਾਡੀ ਰਿਲੈਕਸ ਹੋ ਜਾਂਦੀ ਹੈ ਭਾਜੀ। ਇੱਥੇ ਥੋੜਾ ਕੰਮ ਹੈ ਨਾ ਸਾਰਾ, ਹਰ ਵੇਲੇ ਕੰਮ ਹੀ ਹੁੰਦਾ ਦਿਮਾਗ, ਉੱਥੇ ਜਾਂਦੇ ਹਾਂ ਤਾਂ ਸਕੂਨ ਆ ਜਾਂਦਾ ਥੋੜਾ। ਬਾਕੀ ਪੰਜਾਬੀਆਂ 'ਚ ਜਿਹੜੀ ਨਿੱਘ ਹੁੰਦੀ ਹੈ, ਤੁਸੀਂ ਕਿਤੇ ਵੀ ਚਲੇ ਜਾਓ ਦੁਨੀਆਂ 'ਚ, ਤੁਸੀਂ ਅਪਰੋਚ ਕਰ ਸਕਦੇ ਹੋ। ਪੰਜਾਬੀ ਬੰਦਾ ਜਦੋਂ ਵੀ ਰੋਟੀ ਖਾ ਰਿਹਾ ਹੁੰਦਾ ਤਾਂ ਉਹ ਕੋਈ ਜਾਣਦਾ ਹੈ ਨਹੀਂ ਜਾਣਦਾ, ਉਹਨੂੰ ਬੁਲਾ ਕੇ ਪੁੱਛ ਹੀ ਲੈਂਦਾ, ਆ ਜਾਓ ਭਾਈ ਸਾਹਿਬ ਰੋਟੀ ਖਾ ਲਓ। ਕਹਿੰਦੀ ਸ਼ਾਇਦ ਬਿਨਾਂ ਪੁੱਛੇ ਵੀ ਖਾ ਸਕਦੇ ਹੋ, ਉਹਨਾਂ ਨੇ ਮਾਇੰਡ ਨਹੀਂ ਕਰਨਾ,
है ना, किसे वेले भी कोई लस्सी मंगन आ जाता दे दिंदे आपां, है ना। ते रोटी मतलब जो लंगर का कॉन्सेप्ट है सिर्फ गुरुद्वारे तक नहीं हैगा, ये घरां च भी हैगा, सांझा चुल्हा है एक पंजाब, कोई भी आके छक लवे। निग भाजी अलग लैवल की होंगी है, फिर खुले दिल दे किसी प्रॉब्लम हुई जिम्मे बहुत सारे लोग बाहर विदेश गल हुंदी उन्हें लगता यार कमाल है इत्थे हुण पिंड आके बह जाइए जिम्मे जाए हुंदा गा कि रिश्ता एक उस तरह का तुम्हें कदम लगता कि यार हाँ जो तो सब कुछ हो आ गया जाके डबल ही बह जाइए जाके चंडीगढ़ बह जाइए कितने जितने तुम्हें वधिया लगता आंदा भाई कहीं जाके पहाड़ बह जाइए आंदा है भाई ख्याल आंदा कि पर काम कर दिए मैं कहना हूँ ऐसे सिस्टम का हिस्सा बन गया काम भी बिच बिच खिंचता है जरूरी लगता कोई डर है मन च जिवें हुंदा कि शोहरत है बुलंदियां ने कदे नारियां अपने आप टका के रखना पैदा के कई बार लगता कि यार ए, जो तुम ये फेम न ग्लैमर न दिल तो ही ले लेने ना सीरियसली ये मेरे नाल परमानेंट है डिफीट इस करके कहते कई बार प्रोजेक्ट नहीं चलता या कई बार वो बहू कि इंजॉय कर रहा है हाँ कोई नहीं इंजॉय कर रहे बिल्कुल मैं की गल कर रहे ध्यान ये कह रहे थे कि जो तुम लगे नाल आ मेरे जेड़ा फेम आ ने हां ये जिद्दा भाई ये चीज इनु जो दिल ते ही ले लेना सीरियसली ले लेना तो ओदो काम खराब हो जाना जेड़ा कई बार प्रोजेक्ट नहीं चलता कई बार डिफीट हुंदी है वो एक्चुअली गुड हैगा क्योंकि थानू एक किसी ना किसी टाइम ते तो जाना ही है भाई अज नहीं तो 10 साल बाद 10 साल नहीं तो 20 साल बाद जो तो बंदा सस्टेन कर ले जिनी तीन संभाल ले या खुद का थोड़ा ही दिल खत्म हो जाए ये जिन्हें जाना तो है ही इन जी आदत है ना जी वो बड़ी ये भाजी अलग किस्म का एक हाई होंगे स्टेज पर जाने लोग ताड़िया मार रहे हैं सीटियां मार रहे हैं है फोटो खिंच रहे हैं तो थोड़ा शो वेखने लोग लाइना ला रहे हैं एक क्योंकि एक साहिल लुधियानवी साहब का एक लाइन है कितने आए शायर कितने चले गए मैं एक पल दो पल का शायर हूँ पल दो पल दुनिया अगर मिल भी जाए तो क्या है वो तो अलग गल लगी है वहाँ मतलब अलग नहीं वो भी कहते हैं जी मिल जू ता भी किया गा जी मिल हाँ मिल जू लेकिन ये जी मैं गल कर रहा हूँ कहते कुछ परमानेंट नहीं है इन्हें तो चले ही जाना तो इस करके उदो भी जाना उदो भी संभालना पैना अपने आप थोड़ा थोड़ा भी संभालता ही रहे बंदा इन इस करके सीरियसली लेना चाहिए जिदा मैं कहना ये फेम शोहरत वधिया चीजा मजेदार है तुसी मेंटली प्रिपेयर रहने विच इस वेरे चला जावे जावे तो हां मैं जा ना ना जावे तो एंड तक रहेंगे लेकिन जे चल जावे तो तोडे तुसी इनु संभाल सको इस चीज नु एकदम थोड़ा एदा ना हो जाए शक्ल ते ए कोई गल नहीं रियलिटी है हां कुछ दो दूजी चीजा भी फिर ऐसे करके बंदा एंगेज रहंदा कि मेरे को कितना मैं लाइफ और एंजॉय कर सकदा दोस्तां नाल फैमिली नाल अपने आप और भी बड़ी सारी चीजा होंदियां जिन्हें एंजॉय कर सकदा पर एक काम है भाजी जेड़ा जिन्हों करन च मजा आंदा एक्चुअली मन तय करता कि होर उपर करिए होर बढ़िया करिए एक मेरा एक बस मैंने एक चीज डर मैं ना थिएटर डिपार्टमेंट साढ़े रेपेटरी कंपनी शुरू होने वाली सी जो मैं ड्रामा स्कूल से तो मैंने ऐसे कहा कि यार मैं इतने अगर रेपेटरी कंपनी शुरू हो जाती है मतलब प्रोफेशनल ड्रामे की कंपनी होंगी है तो थोड़ा 15-20 हज़ार रुपये महीना देंगे 12-15 हज़ार मैं कहा मैं सैट हाँ क्योंकि मैं एक्टिंग करने का बड़ा मजा आता भाजी मैं अलग अलग किरदार कर यही पूछ लग्या इमेज तो बारे कह देता इमेज बनती इमेज न तोड़ देने बहुत सारे लोग ने एक इमेज बनी हुई है वो अपनी इमेज नाल ही चलते हैं तुसी गुत्थी तो बाद जो एक मतलब बिल्कुल ही डिफरेंट एक्सपेरिमेंट मतलब तो सारी उदे चा तो तुसी कॉन्शियसली कर दे हो जाओ भाई मेरे अंदर है मैं बड़े सारे किरदार निभाने हैं मैं बहुत सारे किरदार निभाने हैं बड़ी सारी एक्टिंग करनी है बस मैं ऐसी चीज का डर है कि अगर सब कुछ चला गया तो मेरे को कभी चांस ऑफ एक्टिंग नहीं जाना चाहिए फिर मैं सोचा चल गया था कोई ना मैं थिएटर कर लांगा जब मैं स्ट्रीट थिएटर कर लांगा या ड्रामा पर मैनू वो मेरे वास्ते जरूरी है कि मैं ड्रामे एक्टिंग करदा रहा अलग अलग किरदार निभावा उन्होंने काम करा मेहनत करा मैं जर्नी का बड़ा मजा आता चंगे लोगों चंगे डायरेक्टर काम करा सिखा परफॉर्म करा
बड़े आर्टिस्ट ने जिन्हों लगता अ पॉलिटिक्स से जाइए, बड़े एक्टिव रेंगे ने, बड़े तैयार रेंगे ने कि हाँ जो सारा खत्म होवे तो असं पॉलिटिक्स वालू जाइए। थोड़ा कदम लगता कदम सोचते हो गए पॉलिटिशन जो देख रहे? मैंने भाजी कई बार अप्रोच किया लोगों ने, लेकिन मेरा हजे तक इदा कोई मन नहीं बनया। मैं इतने बहुत खुश है मैं स्पेस मेरा सारिया पार्टियां अप्रोच कर दी कोई मैं कई पार्टियां वालों आया, लेकिन मैं इस स्पेस बड़ा खुश है मैं एक्टिंग करदा। मैनू आही आंदा भाजी, मेरा उस अभ्यास भी नहीं है, मैनू पता भी नहीं। प्रोफेशन है वो भी एक एक काबिलियत है, उन्हें वास्ते भी होनी चाहिए। मैं लगता जो थोड़ा रुझान एक्टिंग वाल रहा है तो अगर थोड़ा एडली कई लोग कई सारी चीज़ें हैंडल कर सकते हैं, मेरे चाहिए तो कैपेबिलिटी नहीं हैगी। तो मैं इसनों इंजॉय कर रहा, पर मैं लगता कि बहुत रिसपोंसिबिलिटी वाला काम है, जो बंदा करे तो फिर उ करे, उन्हें चार चीज़ें ना करे। जी नवी जनरेशन आ बड़ी काली है, सबनों काली बहुत आ, उन्हें लगता कि आ गए कोई नहीं देखेंगे कि सुनील ग्रोवर की स्ट्रगल की है, डब वाली तो चंडीगढ़ आंदा है, उन्होंने लगता कि स्क्रीन पर देखते हैं सुनील ग्रोवर, किसी भी वो देखते हैं कि यह हो गया तो हम असं बन जाना कि उन्होंने की कहोगे एक एक्टर होने का मतलब की होंगे, एक सब कुछ होने का मतलब की होंगे, एक बंदा होने का मतलब बंदा की होंगे, सुनील ग्रोवर की है। हाँ थोड़ी गल बिल्कुल ठीक है, जो कई लोग जो मेरे दोस्त है जो छोटे शहर पिंड बैठे है और या कभी होर कस्बे बैठे है, जिदा के कस्बे तो मैं आया, उन्होंने लगता कि ये ग्लैमर हैगा, पर इन्हें पिछे बहुत मेहनत है। ये सारी इंडस्ट्री जिते काम कर रहे हैं भाजी, बहुत काम करते लोग, एक एक डेढ़ डेढ़ साल दो दो साल एक स्क्रिप्ट लिखते रहते, कई उन्होंने पाँच पाँच साल लग जाते हैं। जो राइटर है जो एक्टर है वो ट्रेनिंग लेंदे, कई बार रिजैक्शन होंगे, मेरी लाइफ भी बहुत सारी रिजैक्शन हुई, बड़ा टाइम मैं वॉइस ओवर करता रहा एडवरटाइजिंग, एड्डा सौखा नहीं है जिन्ना सानू लगता। बहुत बहुत कुछ सीखना पैंता है, बहुत कुछ करना पैंता है, तो बहुत कई बार लोग कह देंगे कि यार इंडस्ट्री तो ग्लैमर है, तो सिर्फ नाच गाना ही है, इदा नहीं भाजी, बहुत हार्ड वर्किंग लोग काम करते इतने, बहुत पैशन बहुत ड्रीम लैके अपने परिवारों तो दूर रहते हैं, बहुत मेहनत करते हैं, बहुत हार्ड वर्क। उन्होंने की कहोगे जो सिर्फ नवे आ रहे मुंडे कुड़ियों की शॉर्टकट उन्होंने कहो कि राह की है? राह देखो उन्होंने नवे है, उन्होंने अपने राह लभ लेने, उन्होंने पता चल जाना, लेकिन जो मेरी समझ हैगी मैं यही कहना चाहना कि एको तरीका है हार्डवर्क मेहनत परसिस्टेंस कि काम करते रहो, मेहनत नाल लगे रहो, सीखते रहो, बिना तैयारी दे बिना सीखे उनकी लाइफ भी शायद छोटी हो जाती है। ह्यूमिलिटी रखो, काम की वजह ना लोग जानेंगे, काम की वजह ना लाइमलाइट चाहोगे, लाइमलाइट इदा नहीं आती। बाकी बड़ियां की इज्जत करो, प्यार करो, ह्यूमिलिटी रखो, जिंदगी रख सकते। बहुत बहुत धन्यवाद भाई, थैंक यू भाई, थैंक यू, बहुत मजा आया।